स्वागत है पीटीसी न्यूज़ के सारे दर्शकों का साड़ी अज की विचार चर्चा के इस वेले नेपाल एक भयानक त्रासदी के विचों गुजर रहा। पिछले दिनी भूचाल के नाल जो कहर नेपाल दे विच वापरिया उस तो बाद उसका कुछ असर जिहड़ा है वह हिंदुस्तान के कई सूबे के भी नज़र आया। उसने दुनिया भर के एक तरथली मचा दी है। एड्डा वड्डा इंसीडेंट होया 7.9 तीव्रता के नाल भूचाल आया और उस दे नाल भूचाल जिहड़ा नेपाल है उसका काठमांडू इलाका लगभग तहस नहस हो गया और उसका असर हिंदुस्तान के कई सूबे नज़र आया। हिंदुस्तान के भी 50 तो उत्ते दे करीब व्यक्तियों की मौत हो चुकी है और राहत कार्य जिहड़े आ उत्थे भी जारी ने, पर वड्डे पद्धर ते इस वेले काठमांडू दे विच राहत कार्यों की जरूरत है। इस वेले बारिश बहुत तेज़ हो रही है, उत्थे राहत कार्यों च दिक्कत आ रही है और इस सारी कवायद दे विच एक सब तो वड्डा जिहड़ा त्रासदी है वह यह है कि सोशल मीडिया के उपर सोशल नैटवर्किंग साइट्स के उपर बहुत ज़्यादा भरम भुलेखे फैलाए जा रहे हैं जिस दे नाल लोगों के बड़ा दहशत का माहौल पैदा हो रहा है कि भूचाल अगले दिनों के भी आने वाला है, इन्नी तीव्रता के आने वाला है, तुसी अपने घर च ना रहो, चंद्रमा उल्टी चाल चल रहा है। इस तरीके दी जिहड़ियां भ्रांतियां ने फैलाईया जा रही और उस नाल लोगों के काफ़ी दहशत का माहौल है। असी एक पैनल के रूप में दर्शकों के सामने अज हाज़र होए हैं इस विस्तार के चर्चा करने के लिए कि किन्ना क गंभीर यह सीगा इंसीडेंट और इसके जिहड़े परिणाम है वो किन्नी क देर तक रहिंदे है, तो अगले दिनों की वाकया ही इसका खदशा हैगा या ऐसे यंत्र है जिहड़े दस सकन कि आने वाले दिनों भूचाल इन्ने समय से या इन्नी तीव्रता के नाल आ सकता है। पहले इंट्रोडक्शन करवावांगे अपने मेहमानों की। साढ़े नाल सीपी वोहरा साहब मौजूद ने, रिटायर्ड डायरैक्टर जनरल ने जियोलॉजिकल सर्वे ऑफ इंडिया, पद्मश्री अवार्ड इन्हों मिल चुके, अर्जुन अवार्ड मिल चुके हैं, एवरेस्ट और एंटार्टिका के हीरो ने। बहुत बहुत स्वागत है वोहरा साहब साडे नाल इस चर्चा के हिस्सा लैन के लिए। दूसरे साडे मेहमान ने प्रोफेसर अरुण आहलूवालिया जी, फॉर्मर HOD ने डिपार्टमेंट ऑफ जियोलॉजी पंजाब यूनिवर्सिटी चंडीगढ़ के। बहुत बहुत स्वागत है आहलूवालिया साहब। और तीसरे साडे मेहमान ने सतीश भाटिया जी, फॉर्मर विंग कमांडर ने और पहला भी साडे नाल जो भी ऐसा कदम ट्रैजडीज़ हुई ने उदो चर्चावान हिस्सा लेंदे रहे ने, खास करके क्योंकि इस वेले रेस्क्यू ऑपरेशन चल रहा और किस तरीके सावधानियां की जरूरत है, किस तरीके के मयर्स लैन की जरूरत है, उस पॉइंट ऑफ व्यू इन्हां नाल गलबात करांगे। शुरुआत मैं वोहरा साहब तुहाडे तो करूँगा। इस वेले जिहड़ा जिवें 7.9 की तीव्रता दे नाल आया है एकदम भूचाल और उसने जो तरथली उत्थे मचाई है नेपाल दे विच, तुसी इसनू किन्ना क सीरीअसली मनदे हो या इसका पता क्यों नहीं लग पाया हाले तक भी? अगर तुहाडी इजाजत होवे तो पहला समझाउण पहला जी मैं अफसोस जाहिर करना चाहूंगा। जी जी बिल्कुल, इतने बेशुमार लोगों का जिन्हां दी डैथ हो गई जी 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 और जिहड़े जख्मी हो गए जी जी जिन्हां चों कई शायद ठीक हो जाण, 6000 दे करीब जख्मी जी जी, ते मैं प्रार्थना करना कि जिहड़े जख्मी होए सब ठीक हो जाण। बड़ा अफसोस है इस गल का जी। तुसी पुछया कि कितना वड्डा है, ये बड़े वड्डिया वड्डिया विचों है जिहड़ा अर्थक्वेक 8 दे नेड़े नेड़े पहुँच जाए 7.5 तो उपर होवे जी उसका बड़ा नुकसान होंदा है। ओके, काफ़ी ज़्यादा हेडलाइनस बनदियां वर्ल्ड वाइड जी जी इन्हां दियां, इस तो ज़्यादा तां ही हो सकदा जे 18 लोग उपर होवे तां। सो ये बहुत वड्डिया अर्थक्वेकों में गिणा जाएगा। 80 साल बाद जिवें कहा जा रहा कि 80 साल या 81 साल बाद यह आया है, तो इस तो पहला 80 साल पहले आया सीगा, पर जिहड़ी ऐसी हुण तबाही देखण नूं मिली है इहो जिहा मंजर शायद पहला कदे नहीं दिखिया। 1934 च आया सी जी, वह बिहार और नेपाल के बॉर्डर च आया सी, बिहार अर्थक्वेक कहिंदे। ओके, उहदे च बड़ी तबाही होई सी, बड़ा नुकसान होया सी, लेकिन ये डिपेंड करता ना कि केड़ा शहर वड्डा उहदे जद विच आ गया कि नहीं। ठीक है, जिथे सेंटर है उसका, जिथे सेंटर तो दूर भी होवे, हुण जिस तरह ये कोई 80 किलोमीटर दूर, 80 किलोमीटर दूर सी जी, लेकिन इत्थे भी बड़ा नुकसान होया। तो जिहड़ा ज्यों ज्यों नज़दीक जाते जावांगे त्यों त्यों ज़्यादा नुकसान होएगा, लेकिन अगर वड्डा शहर दूर है नज़दीक नहीं उसदे उस हिसाब नाल ह्यूमन लॉस घट होता चला जाता। आहलूवालिया जी, इसका सेंटर उत्थे क्यों रहिंदा है ज़्यादातर, जिहड़ा नेपाल है उसके आस पास खतरा ज़्यादा क्यों है? हिमालय बनया है हिंदुस्तान की नॉर्थवर्ड मूवमेंट, ठीक है, 1 करोड़ साल पहले तिब्बत नूं हिट किया तो थले तिब्बत दे जा रहा है। ओके, तो कई पॉइंट्स से स्ट्रैस बहुत बिल्डअप हो गई। ओके, तो जिथे स्ट्रैस बिल्डअप होएगी उथल पुथल वाली एक क्रिया प्रतिक्रिया है
ਤੇ ਇਹ ਤੇ ਇੰਜ ਹੈ ਜਿਵੇਂ ਕਿਸੇ ਮਾਂ ਨੇ 6 ਬੱਚੇ ਪਿੱਠ ਤੇ ਚੁੱਕੇ ਨੇ ਤੇ ਕਿੰਨੀ ਦੇਰ ਚੁੱਕੇਗੀ, ਬੱਚੇ ਵੀ ਸਟੇਬਲ ਨਹੀਂ ਰਹਿ ਸਕਦੇ ਤੇ ਜਾਂ ਕਿਸੇ ਨੇ 6 ਬੈਗ ਚੁੱਕੇ ਨੇ ਤੇ ਆਪਸ 'ਚ ਰਗੜ ਖਾਣਗੇ, ਟਿਕ ਜਾਣਗੇ, ਫਿਰ ਹਿੱਲਣਗੇ ਤੇ ਉਹ ਸਟ੍ਰੈਸ ਤੇ ਰਿਲੀਜ਼ ਹੋਏਗੀ ਤੇ ਸਟ੍ਰੈਸ ਰਿਲੀਜ਼ ਹੁੰਦੀ ਹੈ। ਹਿਮਾਲਿਆ ਇੱਕ ਬਹੁਤ ਅਦਭੁਤ ਪਹਾੜ ਹੈ, ਹਿੱਲੀ ਟਰੇਨ, ਇਹ ਪੈਕੇਜ ਡੀਲ ਹੈ। ਅਸੀਂ ਇਹ ਨਹੀਂ ਕਹਿ ਸਕਦੇ ਸਾਨੂੰ ਪਹਾੜ 'ਤੇ ਚਾਹੀਦਾ ਹੈ, ਪਰ ਭੂਚਾਲ ਨਹੀਂ ਚਾਹੀਦਾ, ਭੂਚਾਲ ਦੇ ਨਾਲ ਹੀ ਤਾਂ ਪਹਾੜ ਬਣਿਆ ਹੈ, ਇਹ ਦੋਨੋਂ ਇੰਟਰਲਿੰਕ ਨੇ। ਅਫਸੋਸ ਹੁੰਦਾ ਹੈ ਜਦੋਂ ਮੌਤ ਹੁੰਦੀ ਹੈ, ਥੋੜ੍ਹਾ ਜ਼ਿਆਦਾ ਨੁਕਸਾਨ ਇਸ ਲਈ ਹੋ ਗਿਆ ਕਿ ਇਹਦਾ ਫੋਕਸ ਬਹੁਤ ਸ਼ੈਲੋ ਸੀਗਾ। ਫੋਕਸ ਉਹ ਪੁਆਇੰਟ ਹੁੰਦਾ ਐਪੀਸੈਂਟਰ ਦੇ ਥੱਲੇ ਬਿਲਕੁਲ ਜਿੱਥੋਂ ਸ਼ੁਰੂ ਹੋਇਆ। US ਜੀਓਲੋਜੀਕਲ ਸਰਵੇ ਦੀ ਸਾਈਟ 'ਤੇ ਮੈਨੂੰ ਜੋ ਈਮੇਲ ਆਈ ਸੀ ਉਸ 'ਚ 2 ਕਿਲੋਮੀਟਰ ਲਿਖਿਆ ਸੀਗਾ ਪਹਿਲਾਂ 7.9 ਵਾਲਾ ਝਟਕਾ, ਬਾਕੀ 10-15 ਕਿਲੋਮੀਟਰ ਵੀ ਰਹੇ ਨੇ ਬਾਕੀ ਵਾਲੇ। ਠੀਕ ਹੈ, ਜੇ ਉਹ 2 ਕਿਲੋਮੀਟਰ ਹੈ, ਮੈਨੂੰ ਨਹੀਂ ਯਾਦ ਪੜਦਾ ਮੈਨੇ ਕੋਈ ਇੰਨਾ ਸ਼ੈਲੋ ਅਰਥਕੁਏਕ ਮੈਂ ਸੁਣਿਆ ਹੋਏ। ਅਤੇ ਉਹ ਮਾਰ ਗਿਆ ਕੁਛ ਸਾਲ ਪਹਿਲੇ, 4 ਸਾਲ ਪਹਿਲੇ ਕੁਛ ਭੂਚਾਲ ਆਇਆ ਸੀਗਾ ਆਪਣੇ ਹੁਸ਼ਿਆਰਪੁਰ ਐਪੀਸੈਂਟਰ ਸੀਗਾ ਜੀ, ਉਹਦਾ ਫੋਕਸ 15 ਕਿਲੋਮੀਟਰ ਸੀਗਾ। 15 ਵੀ ਬਹੁਤ ਦਹਿਸ਼ਤ ਵਾਲੀ ਗੱਲ ਸੀਗੀ, ਨੋਰਮਲੀ 30-35-25 ਕਿਲੋਮੀਟਰ ਹੁੰਦਾ। ਬਾਕੀ ਹਿਮਾਲਿਆ ਵਿੱਚ ਭੂਚਾਲ ਤਾਂ ਆਉਂਦੇ ਰਹੇ ਨੇ, ਆਉਂਦੇ ਰਹਿਣਗੇ, ਸਿਰਫ ਸਾਨੂੰ ਕੁਛ ਜਨ ਚੇਤਨਾ ਚਾਹੀਦੀ ਜੇ, ਕੁਝ ਪੋਲੀਟੀਕਲ ਵਿਲ, ਐਡਮਿਨਿਸਟ੍ਰੇਟਿਵ ਵਿਲ ਅਤੇ ਪਬਲਿਕ ਵਿਲ ਚਾਹੀਦੀ ਹੈ। ਅਤੇ ਜਿਵੇਂ ਅਸੀਂ ਸਿਵਲ ਡਿਫੈਂਸ ਕਰਦੇ ਹਾਂ ਜੀ, ਉਸੀ ਸਪਿਰਿਟ ਨਾਲ ਸਾਨੂੰ ਚਾਹੀਦਾ ਕਿ ਪੂਰੀ ਸੁਸਾਇਟੀ ਇਸ ਮੌਕੇ ਨੂੰ, ਮੈਂ ਇਹਨੂੰ ਖਾਲੀ ਤ੍ਰਾਸਦੀ ਨਹੀਂ ਕਹਿੰਦਾ, ਮੈਂ ਕਹਿੰਦਾ ਇੱਕ ਮੌਕਾ ਹੈ ਜੇ ਕੁਦਰਤ ਦੀ ਪ੍ਰਯੋਗਸ਼ਾਲਾ 'ਚ ਸਾਨੂੰ ਇੱਕ ਪ੍ਰਯੋਗ ਕੁਦਰਤ ਦਾ ਸਾਡੇ ਸਾਹਮਣੇ ਹੋ ਰਿਹਾ, ਸਾਡੇ ਜੀਵਨ ਕਾਲ 'ਚ ਹੋ ਰਿਹਾ, ਸਾਨੂੰ ਉਸ ਤੋਂ ਕੁਛ ਸਿੱਖਣ ਦਾ ਮੌਕਾ ਮਿਲ ਰਿਹਾ। ਇਹ ਐਕਚੁਅਲੀ ਸਾਇਸਮੋਲੋਜੀ ਇਹੋ ਜਿਹੀ ਸਾਇੰਸ ਹੈ, ਇਹ ਭੂਚਾਲ ਤੋਂ ਹੀ ਨਿਕਲੀ ਹੈ ਅਤੇ ਉਹਦੀ ਐਪਲੀਕੇਸ਼ਨ ਹੀ ਹੈ ਜਿਸ 'ਚ ਆਪਾਂ ਸਾਰੇ ਜੀਵਨ। ਅਸੀਂ ਸਾਡੇ ਦਰਸ਼ਕਾਂ ਲਈ ਮੈਂ ਥੋੜ੍ਹਾ ਤੁਹਾਡੇ ਤੋਂ ਟੈਕਨੀਕਲੀ ਤੌਰ 'ਤੇ ਜਾਣਨਾ ਚਾਹੂੰਗਾ ਕਿ ਕਿਸ ਤਰੀਕੇ ਨਾਲ ਆਉਂਦਾ, ਜਿਵੇਂ ਕਹਿੰਦੇ ਆ ਕਿ 2 ਪਲੇਟਸ ਹੈ ਉਹ ਆਪਸ ਦੇ ਵਿੱਚ ਟਕਰਾਉਂਦੀਆਂ, ਉਹ ਕਿਸ ਤਰੀਕੇ? ਇਹ ਤਿਬਤਨ ਪਲੇਟ ਹੈ ਜੀ, ਕੋਈ 5 ਕਰੋੜ ਸਾਲ ਪਹਿਲੇ ਹਿੰਦੁਸਤਾਨ ਮੂਵਮੈਂਟ ਚੱਲੀ ਅਤੇ ਇੰਝ ਟਕਰਾਈ, ਟਕਰਾਉਣ ਦੇ ਬਾਅਦ ਉਹ ਥੱਲੇ ਗਈ, ਜੋ ਟਕਰਾ ਫਿਰ ਉੱਤੇ, ਹਰ ਸਾਲ 5 ਸੈਂਟੀਮੀਟਰ ਐਵਰੇਜ ਮੂਵਮੈਂਟ ਹੈ, ਹੁਣ ਕੋਈ ਕਹਿੰਦੇ ਨੇ 44 ਮਿਲੀਮੀਟਰ ਹੈ, ਉਸ ਦੇ ਨਤੀਜੇ ਕੋਈ 1.5 ਸੈਂਟੀਮੀਟਰ ਦੀ ਅਪਲਿਫਟ ਹੈ। ਠੀਕ ਹੈ, ਜੇ ਆਪਾਂ ਨਖੂਨਾ ਕੱਟੀਏ ਤਾਂ ਸਾਲ 'ਚ 5 ਸੈਂਟੀਮੀਟਰ ਹੋ ਜਾਂਦੇ ਨੇ, ਅਤੇ ਸਪੀਡ ਬੜੀ ਘੱਟ ਹੈ, ਪਰ 1 ਕਰੋੜ ਸਾਲ 'ਚ ਤੁਸੀਂ ਵੇਖੋ ਕਿੰਨਾ ਹੋ ਗਿਆ, 1.5 ਕਰੋੜ ਸਾਲ ਸੈਂਟੀਮੀਟਰ ਦੀ ਅਪਲਿਫਟ ਬਹੁਤ ਹੁੰਦੀ ਹੈ, ਅਤੇ ਸਪੀਡ ਬੜੀ ਘੱਟ ਹੈ, ਪਰ ਉਸ ਸਪੀਡ ਵਿੱਚ ਜਿਹੜਾ ਸਟ੍ਰੈਸ ਬਿਲਡਅਪ ਹੋਇਆ ਬਹੁਤ ਸਲੋ ਪ੍ਰੋਸੈਸ ਹੈ, ਪਰ ਉਸ ਸਲੋ ਪ੍ਰੋਸੈਸ ਵਿੱਚ ਸਾਰੇ ਪਹਾੜ ਇੰਝ ਹੀ ਬਣੇ ਨੇ, ਪੂਰੇ ਵਿਸ਼ਵ 'ਚ ਚਾਹੇ ਸਮੁੰਦਰ ਹੈ, ਚਾਹੇ ਆਪਣਾ ਸੁਮਾਤਰਾ ਦਾ ਵੀ ਕਿੰਨਾ ਵੱਡਾ ਭੂਚਾਲ ਸੀਗਾ, ਅਤੇ ਇਹ ਕੁਦਰਤ ਦੀ ਇੱਕ ਜਿਹਨੂੰ ਬੋਲਦੇ ਡੈਨਮਿਕ ਅਰਥ ਹੈ, ਇਹ ਡੈਨਮਿਜ਼ਮ ਹੈ ਅਰਥ ਦਾ। ਸਿਰਫ ਇਹਦਾ ਕੁਛ ਫਾਇਦਾ ਹੋ ਸਕਦਾ ਹੈ, ਹਿੰਦੁਸਤਾਨ ਝਟਕਾ ਸਾਨੂੰ ਘੱਟ ਲੱਗਾ, ਨੇਪਾਲ ਨੂੰ ਬਹੁਤ ਲੱਗਿਆ, ਪਰ ਇਹ ਝਟਕਾ ਜੇ ਸਾਨੂੰ ਕੁਛ ਸਿਖਾ ਜਾਏ, ਕੁਛ ਸਬਕ ਦੇ ਜਾਏ, ਜੇ ਆਪਾਂ ਸਿਵਲ ਡਿਫੈਂਸ ਵਾਂਗ ਹੈਜ਼ਰਡ ਮੈਨੇਜਮੈਂਟ ਅਤੇ ਹੈਜ਼ਰਡ ਫਾਈਟਿੰਗ ਸ਼ੁਰੂ ਕਰ ਲਈਏ, ਸਾਡੀ ਵਿਲ ਹੈ ਟੈਰਰਿਜ਼ਮ ਨੂੰ ਲੜਨ ਦੀ, ਸਾਡੀ ਵਿਲ ਹੈ ਲੜਾਈਆਂ ਲੜਨ ਦੀ ਦੁਸ਼ਮਣਾਂ ਨਾਲ, ਪਰ ਸਭ ਤੋਂ ਵੱਡਾ ਦੁਸ਼ਮਣ ਇਨਸਾਨੀਅਤ ਦਾ ਹੈ ਨੈਚੁਰਲ ਡਿਜ਼ਾਸਟਰ। ਖਾਲੀ ਭੂਚਾਲ ਨਹੀਂ ਹੈ, ਇਹਦੇ ਨਾਲ ਲੈਂਡਸਲਾਈਡ ਆਉਣਗੇ, ਐਵਲਾਂਚ ਆਇਆ, ਕਿੰਨੇ ਪਰਵਤਾਰੋਹੀ ਮਰ ਗਏ, ਅੱਗ, ਇਨਫੈਕਟ ਅੱਗ ਦੀ ਕੋਈ ਕਿਸੇ ਨੇ ਗੱਲ ਨਹੀਂ ਕੀਤੀ, ਫੋਰਚੁਨੇਟਲੀ ਅੱਗ ਨਹੀਂ ਲੱਗੀ, ਪਾਕਿਸਤਾਨ 'ਚ ਕਸ਼ਮੀਰ ਦੇ ਕੋਈ ਵੇਲੇ ਕਾਫੀ ਅੱਗ ਲੱਗੀ ਸੀਗੀ, ਪੁਰਾਣਾ ਇਤਿਹਾਸ ਹੈ ਭੂਚਾਲ ਦਾ, ਪੋਰਚੁਗਲ ਵਿੱਚ ਲਿਸਬਨ ਸ਼ਹਿਰ ਪੂਰਾ ਜਲ ਗਿਆ ਸੀਗਾ ਭੂਚਾਲ ਦੇ ਬਾਅਦ ਅੱਗ ਨਾਲ। ਭਾਟੀਆ ਜੀ, ਹੁਣ ਜਿਹੜੇ ਰੈਸਕਿਊ ਓਪਰੇਸ਼ਨਸ ਚੱਲ ਰਹੇ ਹੈ, ਉਸਨੂੰ ਲੈ ਕੇ ਹੁਣ ਕੀ ਸਥਿਤੀ ਹੈ ਤੁਹਾਡੇ ਹਿਸਾਬ ਨਾਲ, ਕਿੰਨੀ ਕੁ ਦਿੱਕਤ ਉਸ ਦੇ ਵਿੱਚ ਆ ਰਹੀ ਹੈ, ਕਿਉਂਕਿ ਹਾਲੇ ਤਾਂ ਮਲਬਾ ਬਹੁਤ ਪਿਆ, ਬਹੁਤ ਉੱਥੇ ਲਾਸ਼ਾਂ ਉਹਦੇ ਅੰਦਰ ਦੱਬੀਆਂ ਹੋਈਆਂ, ਔਰ ਇਹ ਵੀ ਪੋਸੀਬਿਲਿਟੀ ਹੈ ਕਿ ਹਾਲੇ ਉਸ ਦੇ ਵਿੱਚ ਲੋਕ ਜਿੰਦਾ ਹੋਣ? ਸਭ ਨਾਲੋਂ ਪਹਿਲੀ ਗੱਲ ਤਾਂ ਸਾਨੂੰ ਬੰਦੇ ਬਚਾਉਣੇ ਨੇ, ਡਿਜ਼ਾਸਟਰ ਆਇਆ ਬਹੁਤ ਤਕੜਾ ਡਿਜ਼ਾਸਟਰ ਆਇਆ, ਬੜੇ 10,000 ਜ਼ਿਆਦਾ ਬੰਦਾ ਮਰ ਗਿਆ ਉਹਦੇ। ਜੀ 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 ਇਸ ਵੇਲੇ ਸਾਡਾ ਕੰਮ ਕੀ, ਇਸ ਵੇਲੇ
as a human being, as a country, we should try to get the people out from there. That is very important. ठीक है. And साड़े Prime Minister ने काफी emphasize किया है कि जितनी जल्दी ऐसी help दी जाए काठमांडू नू. उसी वजह ना इस देखो ऐसे वाले Globe Master C-17 aircraft, Hercules aircraft, IL-76 aircraft, AN-32 aircraft, day and night as well वो fly कर रहे हैं. I mean TV देख रहा थी. On the tarmac itself there are about 10 aircraft are parked there. Helicopters which are Mi-17 and Russian Mi-26, which is one of the biggest aircraft. They are lifting even tankers for water as they be. ठीक है. उस मतलब हेल्प असी इंडिया पूरी कर रहा है इसलिए, लेकिन इतना ज़्यादा डिजास्टर होया है कि उन उधर बयान करना मेरे आस्ते मुमकिन नहीं हैगा. बट देखो ऐसे लिए ऐसे कटो करने से 3,000 इंडियन उत्थों से लेके वापस आ चुके हैं. यहाँ एवरी वन आर जहाज लैंड कर रहे हैं दिल्ली से, फिर वापस चंदा है गए, फिर बंदे लेके आ रहे उत्थों. हाल ही साढ़े कई हज़ार बंदा उत्थे फंसया पाया है हिंदुस्तान का ही. बट नेपाल दे अपने रिसोर्सिस नहीं सफिशिएंट उन्होंने उन्होंने कोई इन्नी एडवांस एयरक्राफ्ट नहीं है ना उन्होंने को रिसोर्सिस है ने नाले थाने वड्डी गल है एक काठमांडू रनवे है इज आल्सो प्रोन टू अर्थक्वेक. सपोज यू आर लैंडिंग देयर अर्थक्वेक से आ गया कोई शेक हो गया जहाज जहाज चढ़ गया उसे यू कैन गो इनटू द कच्चा एंड टाम में कैंडल डिजास्टर विल टेक. ठीक है. तो बिफोर लैंडिंग ऐ सारा देख दिया गया कि सारा सब माहौल ठीक है. अर्थक्वेक आते नहीं रहा इसलिए या आने की उम्मीद तो नहीं हैगी. ठीक है. हालांकि प्रेडिक्शन दे कोई नहीं कर सकता कि अर्थक्वेक कदों आना है कैसे आना है. और हालांकि ऐसे कितनी रूमर चल रही है यानी जैसे चंद्रमा उल्टा हो गया जी, समुद्र का पानी जहरीला हो गया जी. ठीक है. ऐसा सब कहने गल है ने अर्थक्वेक का कोई वो नहीं है मतलब नहीं है कदों आ जाए किस वेल आ जाए कितने आ जाए. जहाज नहीं लैंड कर पाते. एंड अनलाइक इंदिरा गांधी एयरपोर्ट है या इंटरनेशनल एयरपोर्ट है काठमांडू इन फैसिलिटीज है ही नहीं है इसलिए लैंड करने उ. एंड रनवे इन्ना लंबा नहीं है उन्होंने और है बट स्टिल मैं समझना कि नेपाल गवर्नमेंट दे आर डूइंग देयर बिट एंड पूरी अपनी एयरफोर्स भी हेल्प कर रहे हैं और जिन्हें बंदे वो आपने कट सकते हैं. हालांकि कैजुअलिटी जड़ी हुई है वो हुई है जैसे पोखरा है इट इज फुट हिल्स ऑफ हिमालय उत्थे मैं लैंड किया अपना रिमेंबर आई टेकन एनडीसी टीम देयर. ओके. इट उत्थे बहुत कैजुअलिटी हुई है पोखरा च पोखरा दे विच हुई है काठमांडू और पोखरा और यही मेन दो तीन जगह ने जिथे ज्यादा ज्यादा काठमांडू गोरखा पोखरा दिस इज स्टेप नो इस तीन बेल्ट विच काफी नुकसान होया. पोखरा बीइंग ए फुट हिल ऑफ हिमालय उत्थे बहुत नुकसान होया है. काफ़ी पड़पर हुई लोग उत्थे क्लाइंबिंग फ्रॉम देयर वो बेचारे मर गए उत्थे 18 ही बंदे थे मर गए है. हाल ही में देखे सवेरे हेलीकॉप्टर लैंड कर रहे उत्थे जिन्हें बच्चे बंदे है कोई इंजर्ड है उन्होंने चक के वापस बेस कैंप पर लिया ने बेस कैंप काठमांडू लेके आ रहे हैं. काठमांडू तो एयरफोर्स के जहाज तैनात खड़े ने उत्थे उन्होंने लेके आ रहे हैं. सब ने वड्डा एडवांटेज सर्विस लगा वी हैव गॉट ए गुड एरोप्लेन टू फ्लाई ग्लोब मास्टर अमेरिकन एयरक्राफ्ट आ गया इट कैन कैरी बट 400 to 500 पीपल. ओके. लैंडिंग इज नो प्रॉब्लम नीड इज ए स्मॉल रनवे लाइक आई वाज फ्लाइंग AN-12 दैट इट नीड अ लॉन्ग रनवे टू फ्लाई बट इट लाइक हरकुलिस आ गया इट कैन लैंड एट 4,000 फीट रनवे आल्सो यू नो ऑल दोज थिंग्स आर इन आवर एडवांटेज एंड दैट इज हाउ टुडे वी आर एबल टू हेल्प नेपाल द बेस्ट वे वी कैन डू इट. बिल्कुल बिल्कुल ये तो तारीफ करनी भी बनती है इंडिया ने जो सब तो अच्छा जेस्चर और सब तो पहले थे रनवे नहीं है जिस तरह हिली टरेन है उस तरह हेलीकॉप्टर Mi-17 है वो लैंड कर रहे हैं. जिन्हें भी बंदे इंजर्ड है ने या जड़े कैजुअलिटी है उन्होंने लिया ला के डेंगे इवन उधर दे नेपाल दे बंदे भी इधर लिया. हाँ जी हाँ जी हाँ जी इलाज वो भी उतों आके उतर हॉस्पिटल सारे फुल है इस वे काठमांडू दे नो प्लेस टू. चलो हले जी अफवाहों की तुम गल की होर उसते उसका असर किन्नी देर रहा और उस तो बाद भी झटके महसूस किए जाते रहे हैं वो सब कुछ क्यों होया उस बारे गलबात करा एक छोटा जहा ब्रेक जल्दी वापस आ इस चर्चा नूं असीं अग्गे वधाउंगे. ब्रेक तो बाद स्वागत है दर्शकों का. असीं गलबात कर रहे हैं नेपाल दे विच आई उस भयानक त्रासदी दी जिस दे विच हज़ारां लोग अपनी जान गुआ चुके ने बहुत सारे जख्मी हो गए ने राहत कार्ज इस वेले जंगी पद्धर ते जारी ने. वोरा साहब जिहड़ी आपां गल कर रहे सीगे वी जदों एकदम 7.9 रिक्टर स्केल ते आया भूचाल उस तो बाद भी बड़ी देर झटके लगते दे रहे हैं करीब करीब आप 24 घंटे तो भी ज़्यादा कहोंगे तो झटके लगते रहे क्यों होंगे
ਵਾਰ ਵਾਰ ਇਹ ਉਸੇ ਚੀਜ਼ ਨੇ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਜ਼ਿਆਦਾ ਜਿਹੜਾ ਸੀ ਉਹ ਡਰ ਪੈਦਾ ਕਰਤਾ। ਇਹ ਤੁਸੀਂ ਇਸ ਤਰ੍ਹਾਂ ਸਮਝੋ ਜੀ ਕਿ ਇਹ ਇੱਕ ਪਲੇਟ ਹੈ ਜੀ, ਇਸ ਦੇ ਹੇਠਾਂ ਖਿਸਕੀ, ਠੀਕ ਹੈ, ਜਿਹਦੇ ਖਿਸਕੀ ਨਾ ਤਾਂ ਇਹ ਫਿਰ ਐਡਜਸਟ ਕਰੇਗੀ। ਪਹਿਲਾਂ ਫੋਰ ਸ਼ਾਕ ਆਏ ਹੋਣਗੇ ਜਿਹੜੇ ਲੋਕਾਂ ਨੇ ਸ਼ਾਇਦ ਮਹਿਸੂਸ ਨਹੀਂ ਕੀਤੇ ਜਾਂ ਐਕਟ ਨਹੀਂ ਕਰ ਸਕੇ ਉਸ ਵੇਲੇ। ਉਸ ਤੋਂ ਬਾਅਦ ਮੇਨ ਸ਼ਾਕ ਆਇਆ, ਉਸ ਤੋਂ ਬਾਅਦ ਇਹ ਆਫਟਰ ਸ਼ਾਕਸ ਬੜੀ ਦੇਰ ਥੋੜ੍ਹੀ ਆਉਂਦੇ ਰਹਿਣਗੇ। ਜਿੰਨੀ ਜਿੰਨਾ ਨੈਚੁਰਲ ਹੁੰਦਾ ਆਫਟਰ ਸ਼ਾਕਸ, ਜਦੋਂ ਵੀ ਇੰਨਾ ਵੱਡਾ ਲੈਵਲ 'ਤੇ ਟ੍ਰੈਜਡੀ ਹੁੰਦੀ ਹੈ, ਪਾਰਟ ਹੈ ਉਸਦਾ, ਕਿਸੇ ਵੀ ਅਰਥਕੁਏਕ ਦਾ ਇਹ ਪਾਰਟ ਹੈ, ਆਫਟਰ ਸ਼ਾਕਸ ਆਉਂਦੇ ਰਹਿੰਦੇ, ਠੀਕ ਹੈ, ਉਹ ਐਡਜਸਟ ਹੁੰਦੀ ਰਹਿੰਦੀ ਹੈ ਤਾਂ ਜੇ ਫਿਰ ਸਟੇਬਲ ਹੋ ਜਾਏ, ਤਾਂ ਉਹਦੇ 'ਚ ਵਕਤ ਲੱਗਦਾ। ਉਸ ਵਕਤ ਜੇ ਜਿਹੜੇ ਮੈਂ ਇੱਕ ਮਿੰਟ ਤੁਹਾਨੂੰ ਰੋਕ ਰਿਹਾ, ਜਿਹੜੇ ਆਫਟਰ ਸ਼ਾਕਸ ਆਉਂਦੇ ਹੈ, ਕੀ ਉਸ ਦੀ ਗੁੰਜਾਇਸ਼ ਹੁੰਦੀ ਹੈ ਓਨੀ ਤੀਬਰਤਾ ਨਾਲ ਆਉਣ ਦੀ? ਬਹੁਤ ਘੱਟ, ਬਹੁਤ ਘੱਟ, ਉਤਨੀ ਤੀਬਰਤਾ ਵਾਲੇ ਬਹੁਤ ਘੱਟ ਹੋ ਸਕਦਾ, ਇਤਨੀ ਜ਼ਿਆਦਾ ਉਹਦੀ ਪੋਸੀਬਿਲਿਟੀ ਨਹੀਂ ਹੁੰਦੀ। ਓਕੇ, ਔਰ ਉਸ ਤੋਂ ਜ਼ਿਆਦਾ ਹੋਣ ਦੀ ਤਾਂ ਬਹੁਤ ਹੀ ਸਮਝ ਲਓ ਕਿ ਜ਼ੀਰੋ ਦੇ ਹਿਸਾਬ ਨਾਲ ਆਲਮੋਸਟ, ਲੇਕਿਨ ਇਹ ਆਸਤਾ ਆਸਤਾ ਘੱਟਦੇ ਚਲੇ ਜਾਣਗੇ, ਔਰ ਜਿਸਲੇ ਘਟਣਗੇ ਉਸਲੇ ਕਿਸੇ ਲਈ ਰੈਲੇਟਿਵਲੀ ਥੋੜ੍ਹਾ ਵੱਡਾ ਆਏਗਾ, ਕਿਸੇ ਲਈ ਰੈਲੇਟਿਵਲੀ ਛੋਟਾ ਆਏਗਾ, ਇਸ ਤਰੀਕੇ ਨਾਲ ਕਰਦੇ ਕਰਦੇ ਉਹ ਘੱਟਦੇ ਚਲੇ ਜਾਣਗੇ। ਕਿੰਨਾ ਕੁ ਟਾਈਮ ਲੈਂਦੇ ਆ ਅਮੂਮਨ ਜੇ ਜਿੰਨਾ ਜੇ ਇੰਨੇ ਸਕੇਲ 'ਤੇ ਆਇਆ ਹੁੰਦਾ ਤਾਂ? ਜਦੋਂ ਕਈ ਹਫ਼ਤੇ ਲੱਗ ਜਾਂਦੇ, ਇਟ ਮੇ ਟੇਕ ਏ ਫਿਊ ਮੰਥਸ, ਛੋਟੇ ਛੋਟੇ ਤਾਂ ਹੋ ਸਕਦਾ ਇੱਕ ਮਹੀਨਾ ਦੋ ਮਹੀਨੇ ਥੋੜ੍ਹੀ ਚੱਲਣ। ਗੱਲ ਤਾਂ ਪੱਕੀ ਹੈ ਨਾ ਕਿ ਅਰਥਕੁਏਕ ਆਉਂਦੇ ਰਹਿਣਗੇ, ਔਰ ਮੈਨੂੰ ਨਹੀਂ ਲੱਗਦਾ ਫਿਊਚਰ ਦੇ ਵਿੱਚ ਪ੍ਰੀਡਿਕਟੇਬਲ ਹੋਣਗੇ। ਇਸ ਵਾਸਤੇ ਜਿਸ ਜਿਹੜੀ ਚੀਜ਼ ਅਸੀਂ ਕਰ ਸਕਦੇ ਹਾਂ ਉਹ ਕਰਨੀ ਚਾਹੀਦੀ ਹੈ ਕਿ ਮਕਾਨ ਉਹ ਜੇ ਬਣਾਈਏ। ਇਸ 'ਤੇ ਮੈਂ ਥੋੜ੍ਹੀ ਡਿਟੇਲਡ ਗੱਲਬਾਤ ਕਰੂੰਗਾ ਵੋਹਰਾ ਜੀ। ਆਹਲੂਵਾਲੀਆ ਜੀ, ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਵੀ ਪ੍ਰਡਿਕਟੇਬਲ ਨਹੀਂ ਹੈ, ਮੈਂ ਇਸ ਵੇਲੇ ਜਿਹੜੀਆਂ ਅਫਵਾਹਾਂ ਬਹੁਤ ਜ਼ਿਆਦਾ ਫੈਲ ਚੁੱਕੀਆਂ, ਦੋ ਤਿੰਨ ਦਿਨ ਤੋਂ ਲਗਾਤਾਰ ਫੇਸਬੁੱਕ, ਵਟਸਐਪ, ਸਾਰੇ ਸੋਸ਼ਲ ਮੀਡੀਆ ਦੇ ਵਿੱਚ ਮੈਸੇਜ ਆ ਰਹੇ ਹੈ ਕਿ ਜੀ ਇੰਨੇ ਵਜੇ ਤੁਸੀਂ ਘਰਾਂ ਤੋਂ ਬਾਹਰ ਆ ਜਾਓ, ਇੰਨੇ ਸਕੇਲ ਦਾ ਭੂਚਾਲ ਆ ਸਕਦਾ, ਚੰਦਰਮਾ ਉਲਟੀ ਚਾਲ ਚੱਲ ਰਿਹਾ, ਔਰ ਨੀਚੇ ਲਿਖਿਆ ਕਿ ਉਹ ਨਾਸਾ ਵੱਲੋਂ ਭੇਜੇ ਜਾ ਰਹੇ ਹੈ। ਕਿ ਨਾਸਾ ਦਾ ਅਤੇ ਉਹਦਾ ਕੋਈ ਮੇਲ ਹੈਗਾ ਪਹਿਲੀ ਗੱਲ, ਔਰ ਦੂਸਰੀ ਗੱਲ ਕਿ ਕੀ ਇਹ ਪ੍ਰਡਿਕਟੇਬਲ ਹੈਗੀ ਹੈ, ਇਹ ਚੀਜ਼ ਪੋਸੀਬਿਲਿਟੀ ਹੈ? ਪ੍ਰਡਿਕਟੇਬਲ ਅੱਜ ਕੀ ਤਾਰੀਖ ਨਹੀਂ ਹੈ। ਅੱਛਾ, ਪਰ ਇਹ ਵੀ ਸੱਚ ਹੈ ਕਿ ਬਹੁਤ ਰਿਸਰਚ ਇਸ ਵਿਸ਼ੇ 'ਤੇ ਕੀਤੀ ਜਾ ਰਹੀ ਹੈ, ਕਿਉਂਕਿ ਅਰਥਕੁਏਕ ਸਾਇੰਸ ਵਿੱਚ ਜੇ ਕੋਈ ਬਹੁਤ ਵੱਡੀ ਅਚੀਵਮੈਂਟ ਹੋਏਗੀ ਤਾਂ ਇਹ ਹੋਏਗੀ ਕਿ ਕੋਈ ਘੱਟੋ ਘੱਟ ਘੰਟਾ ਪਹਿਲੇ ਦੱਸ ਦੇ ਜਾਂ ਇੱਕ ਦਿਨ ਪਹਿਲੇ ਕੋਈ ਦੱਸ ਦੇ। ਮੈਨੂੰ ਯਾਦ ਹੈ 1976 ਵਿੱਚ ਚੀਨੀਆਂ ਨੇ ਕੋਸ਼ਿਸ਼ ਕੀਤੀ ਸੀਗੀ, ਇੱਕ ਵਾਰ ਉਹਨਾਂ ਨੇ ਉਹ ਐਨੀਮਲ ਬਿਹੇਵੀਅਰ ਵੇਖਦੇ ਸੀਗੇ ਜਿਹੜੇ ਪ੍ਰਾਣੀ ਧਰਤੀ ਦੇ ਵਿੱਚ ਰਹਿੰਦੇ ਨੇ। ਯੂਨੋ ਇਨਸਾਨ ਆਪਣੇ ਆਪ ਨੂੰ ਬਹੁਤ ਅਕਲਮੰਦ ਸਮਝਦਾ ਹੈ, ਬੜਾ ਸਮਾਰਟ ਸਮਝਦਾ ਹੈ, ਪਰ ਸਾਡੇ ਤੋਂ ਬਹੁਤ ਸਮਾਰਟ ਨੇ ਉਹ ਜਿਹੜੇ ਪ੍ਰਾਣੀ ਅੰਦਰ ਰਹਿੰਦੇ ਨੇ। ਇਨਸਾਨ ਉਹਨਾਂ ਦਾ ਬਿਹੇਵੀਅਰ ਮੋਨੀਟਰ ਕਰਕੇ ਕੁਝ ਨਿਸ਼ਕਰਸ਼ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਅਤੇ ਕੁਝ ਡੈਫੀਨੇਟ ਕੁਝ ਕੰਕਲੂਜਨ ਨਹੀਂ ਨਿਕਲਿਆ ਉਹਦਾ। ਓਕੇ, ਪਰ ਮੈਨੂੰ ਯਾਦ ਹੈ ਚਾਈਨੀਜ਼ ਨੇ ਇੱਕ ਸ਼ਹਿਰ ਆਪਣਾ ਇਸ ਤਰ੍ਹਾਂ ਦੀ ਅਟਕਲ 'ਤੇ ਖਾਲੀ ਕਰਾਇਆ ਸੀਗਾ, ਅਤੇ ਬਾਈ ਚਾਂਸ ਉਹ ਠੀਕ ਨਿਕਲੇ ਅਤੇ ਅਗਲੇ ਦਿਨ ਭੂਚਾਲ ਆਇਆ ਅਤੇ 1.5 ਲੱਖ ਲੋਕ ਇਵੈਕੂਏਟ ਕੀਤੇ ਸੀਗੇ। ਅੱਜ ਆਪਾਂ ਉਹਦੀ ਗੱਲ ਨਹੀਂ ਕਰਦੇ ਕਿਉਂਕਿ ਇਹੋ ਜਿਹਾ ਕੁਝ ਹੈ ਨਹੀਂ ਸਾਡੇ ਸਾਹਮਣੇ, ਅਤੇ ਜੇ ਹੈ ਨਹੀਂ ਤਾਂ ਬਿਲਕੁਲ ਸਾਇੰਸ ਇਹ ਸਾਨੂੰ ਪਰਮਿਸ਼ਨ ਨਹੀਂ ਦਿੰਦੀ ਕਿ ਅਸੀਂ ਕੋਈ ਇਹੋ ਜਿਹੀ ਚੀਜ਼ ਕਹੀਏ ਜਿਹਦਾ ਕੋਈ ਸਾਇੰਟੀਫਿਕ ਬੇਸਿਸ ਅਜੇ ਨਹੀਂ ਹੈਗਾ। ਪਰ ਇਨਡਾਇਰੈਕਟ ਐਵੀਡੈਂਸ ਕੁਝ ਨਾ ਕੁਝ ਕਦੇ ਨਿਕਲੇਗਾ, ਅਤੇ ਇਹ ਜ਼ਰੂਰ ਦੱਸਣ ਦੀ ਲੋੜ ਹੈ ਜਨ ਸਧਾਰਨ ਨੂੰ ਅਤੇ ਸਰਕਾਰਾਂ ਨੂੰ ਅਤੇ ਸਾਇੰਟਿਸਟ ਨੂੰ ਕਿ ਕੋਸ਼ਿਸ਼ ਕਰਨਾ ਸਾਡਾ ਫਰਜ਼ ਹੈ, ਅਤੇ ਕੁਝ ਨਾ ਕੁਝ ਸੈਂਸਿਟਿਵ ਇੰਸਟਰੂਮੈਂਟਸ ਵੀ ਅਜੇ ਨਿਕਲਣਗੇ, ਪਰ ਅਜੇ ਨਹੀਂ ਹੈਗਾ। ਪਰ ਸਭ ਤੋਂ ਵੱਡੀ ਤ੍ਰਾਸਦੀ ਇਹ ਬਹੁਤ ਵੱਡੀ ਹੋ ਸਕਦੀ ਸੀਗੀ ਜੇ ਬਾਰਿਸ਼ ਦੋ ਦਿਨ ਬਾਅਦ ਨਾ ਆਈ ਹੁੰਦੀ ਅਤੇ ਹਫ਼ਤਾ ਪਹਿਲੇ ਤੋਂ ਆਈ ਹੁੰਦੀ। ਹੈਵੀ ਰੇਨ ਦਾ ਕੀ ਮੇਲ ਹੈ? ਹੈਵੀ ਰੇਨ ਵਿੱਚ ਪੂਰਾ ਇਲਾਕਾ ਤਰ ਬਤਰ ਹੋਏਗਾ ਪਾਣੀ ਨਾਲ, ਅਤੇ ਜਿਹੜੇ ਲੈਂਡਸਲਾਈਡਸ ਨੇ ਉਹ ਤਾਂ ਵੈਸੇ ਵੀ ਬਿਨਾਂ ਭੂਚਾਲ ਦੇ ਵੀ ਆਉਂਦੇ ਨੇ, ਭੂਚਾਲ ਦੇ ਆ ਜਾਂਦੇ ਆ। ਜੇ ਹੈਵੀ ਰੇਨ ਵਿੱਚ ਇੰਨਾ ਵੱਡਾ ਭੂਚਾਲ ਆਏ ਜਿਵੇਂ ਸਿੱਕਿਮ 'ਚ ਹੋਇਆ ਸੀਗਾ, ਠੀਕ ਹੈ, ਸਿੱਕਿਮ 'ਚ ਇਹ ਸਾਡਾ ਹਾਲ ਹੋਇਆ ਸੀ, ਬਹੁਤ ਹੈਵੀ ਰੇਨ ਸੀਗੀ, ਉੱਤੋਂ ਭੂਚਾਲ ਆ ਗਿਆ ਬਹੁਤ ਵੱਡਾ, ਅਤੇ ਇਹੋ ਜਿਹਾ ਹਾਲ ਹੋ ਗਿਆ ਕਿ ਹੈਲੀਕਾਪਟਰ ਨੂੰ ਲੈਂਡ ਕਰਨ ਲਈ ਥਾਂ ਨਹੀਂ ਸੀਗੀ। ਬੜੀ ਕਿਸਮਤ ਚੰਗੀ ਜੇ ਕਿ ਸੁੱਕੇ ਟਾਈਮ 'ਤੇ ਵੱਡਾ ਭੂਚਾਲ ਆਇਆ, ਅਤੇ ਹੁਣ ਛੋਟੇ ਛੋਟੇ ਆ ਰਹੇ ਨੇ ਤਾਂ ਕੋਈ ਫਰਕ ਨਹੀਂ, ਪਰ
बारिश ना होना एक बहुत वड्डी राहत दी गल, बहुत वड्डी राहत दी गल। ये हुण जिहड़ी बाद च बारिश आ रही है बाद खतरनाक है मैं छड के नस गया या बिजली ऑन है आपां फटाफट बाहर चले। पहला काम सानू चाहिए पहले मेन स्विच ऑफ गैस ऑफ, क्योंकि सारे बाहर ना निकल पाए, कोई बुजुर्ग कोई बच्चा अंदर रह गया ते बिल्डिंग टूटी ते कुछ अग फैल गई ते फिर वो बेचारे दा बचन दा कोई चांस नहीं, कोई चांस नहीं है। मैं तुहानू दस्सिया कि शहर पूरा लिस्बन शहर पूरा अर्थक्वेक दे बाद जी अग विच जलिया है, सारा शहर नस के समुद्र ते आ गया, तल ते आ गया, उत्थे सुनामी आ गई बाद च, नहीं ते कुछ बचदे अंदर अंदर वाले। थोड़ी जी पेशेंस ते जिन्हों कहते अलर्टनेस, मैनू याद असी भी अपने जीवन काल तीन वॉर्स देखे ने, सिविल डिफेंस देखी है, जो जिहड़ा बंदा अपने घर दे अंदर है उन्हूं की करना चाहिए जी? मान लो ऐसी ऐसी सिचुएशन आ जाए एकदम भूचाल आ गया तो जिहड़ा घर दे अंदर, क्योंकि अमूमन की हुंदा कि जदों इहो जिहा भूचाल आउंदा तां लोग बाहर नूं चले जांदे आ, बस होर किसे नूं कुछ नहीं सोचदा। हो सके ते मेज दे थले, छोटा बच्चा है ते कुर्सी दे थले या पलंग दे थले या कोने च कुछ सिर बचाया जा, कुछ भी ना मिलिया तो दोनों हाथ सिर ते रखो ताकि उंगलियां टुट जान पर खोपड़ी ना टुटे। जे तुहाड़ा सिर बच गया तो तुसी किस्मत चंगी होई, डॉग स्क्वाड आया उन्होंने तुहानू बाहर कढ लिया या होगी मेहरबानी किस तरह तुसी बाहर आ गए। यही है कि तुसी घर दे बाहर निकल जाओ, जिन्ना जल्दी निकलोगे उन्ना तुहाडे साथ ठीक रहेगा, अदरवाइज बिल्डिंग चेक नहीं पाड़िया साहब। कई बार इस सोच के तहत पगदड़ मच जाती है, लोग भज लेंदे आ। हुण मैं कई फुटेज दिखा रहे ने सी सी टी वी, उत्थे कई मॉल्स सीगे जदों एकदम भूचाल आया पता लगा तो लोग एकदम भज ले। चलो उत्थे रश नहीं सीगा तो इसलिए पगदड़ नहीं मची, तो कई बार ये भी चीज़ तो खतरनाक हो सकती है। जिस तरह आख्या वाले साहब ने कि मेज़ है स्ट्रोंग मेज़ है वो साढ़े चले जाओ, मतलब हेड शुड बी वेल कवर्ड, दैट इज़ वेरी इंपॉर्टेंट। अगर बिल्डिंग हैगी तो समझो कि पिलर बड़ा स्ट्रोंग जो पिलर है उन्होंने फड़ के ना लोग बह जाओ तो ना। मैं समझना जो भूचाल आ रहे हैं इतने जरा असी अनऑथराइज कॉलोनी बना रहे हैं बिल्डिंग बना रहे हैं, बहुत बड़ा इशू है। स्पेशली नेपाल ही देखे काठमांडू च ना तुम देखो जी जमीन तो वो चेक करते हैं जमीन पक्की है कच्ची है बिल्डिंग खड़ी कर देते उत्थे ला के। सैकेंडली इट इज़ नॉट प्लैंड कि असी यह मकान इस जगह बनाना है, पहले इस जमीन टेस्ट करनी हैगी वैदर इट कैन टेक द अर्थक्वेक और नॉट टेक द अर्थक्वेक, ठीक है। यह सारी गल्ला माइंड च रख के ही आदमी अगर चलता है। और नेपाल इज बेसिकली इज ए हिल टेरेन, सारा तो पहाड़ है, काठमांडू इटसेल्फ इज कवर्ड विद ऑल ओवर द हिल्स, सो इज पोखरा, सो इज गोरखा, सो इज स्मॉल विलेजेस आल्सो, यू नो। तो उन्होंने इन फ्यूचर वास्ते हुण काठमांडू तो काफ़ी कॉमन हो गया है भूचाल आना, जिसने आख्या वोहरा साहब ने आख्या जी 80 साल के बाद इन्हें तगड़ा भूचाल आया है, और जिस पहला 6.9 आया 7.9 आया उन्होंने आज द लेटेस्ट हैगी इट इज 4.9 ओनली, इट्स गोइंग डाउन डे बाय डे एंड टाइम टू कम तुम देखोगे ये भूचाल की तीव्रता जिन्नी भी हैगी ये तेज है एवरेस्ट के आस पास सीगे जिहड़े उत्थे सारे उत्थे अपने टेंट ला के या उत्थे कैंप कर रहे सीगे जिहड़े, उन्हां दे लई सिचुएशन कितनी खतरनाक हुंदी है ज़्यादा? काफ़ी, क्योंकि वो जो दसन दे विच आ रहा है जिहड़े भी चशमदीद उत्थे हैगे ने उन्हां ने दस्सिया कि बर्फ़ का एकदम तूफान आया निकल गया, कई बच भी गए उत्थे टेंट्स दे विच रह गए, ऐसी स्थिति दे विच की इहनूं बर्फ़ दा तूफान नहीं कह सकते जी, क्योंकि एवरेस्ट बेस कैंप जड़ा ना वो आइस फॉल दे बाद आंदा है, ठीक है, आइस फॉल है सेवरल थाउजेंड फीट ऊपर है, 250 फुट थिक बर्फ है जड़ी उपरों हेठा गिर रही, वड्डे वड्डे ब्लॉक सन एक दूसरे नाल जुड़े हुए भी हैं टुटे हुए भी हैं स्लिप करते हेठा आते हैं, तो वो जो पेलमेल एरिया है ना वो किसी वेले कोई चीज़ हो सकती है, और अगर इस तरह से हिल जाए तो वह थले आ जाए। दूसरा जी नाल दिया पहाड़ स्लोप्स हैं ना उतु अगर वड्डी सारी आइस स्लाइड कर जाए ठीक है, तो
ਤੇ ਉਹ ਫੈਲ ਜਾਏਗੀ ਔਰ ਉਹਦੇ ਨਾਲ ਬੜਾ ਬੜਾ ਸਖਤ ਹੁੰਦਾ ਸਨੋਅ ਦੇ ਨਾਲੋਂ ਆਈਸ ਵਾਲੀ ਜਿਹੜੀ ਹੁੰਦੀ ਨਾ ਐਵਲਾਂਚ ਮਚ ਮੋਰ ਡੇਂਜਰਸ ਤੇ ਉਹਦੇ ਬਚਣਾ ਮੁਸ਼ਕਿਲ ਹੁੰਦਾ ਔਰ ਅੱਜ ਕੱਲ੍ਹ ਕਿਉਂਕਿ ਐਵਰੈਸਟ ਹੈਜ਼ ਬਿਕਮ ਸਾਰਟ ਆਫ ਪਿਲਗ੍ਰੀਮੇਜ ਬੇਸ਼ੁਮਾਰ ਲੋਕ ਜਾਂਦੇ ਹਨ ਬਹੁਤ ਬੰਦੇ ਬੇਸ ਕੈਂਪ 'ਤੇ ਹੁੰਦੇ ਅਤੇ ਉਹਨਾਂ 'ਚੋਂ ਜਿੱਧਰ ਜਿੱਧਰ ਐਵਲਾਂਚ ਗਈ ਉੱਧਰ ਉੱਧਰ ਡਿਸਟਰਾਏ ਹੋ ਗਿਆ ਜਿਹੜੇ ਉਸ ਤੋਂ ਬਾਹਰ ਸਨ ਉਹ ਬਚ ਗਏ ਅਤੇ ਜਿੱਦਾਂ ਏਰੀਆ ਉਹਨੇ ਕਵਰ ਕੀਤਾ ਉਹਦੇ 'ਚ ਡਿਸਟ੍ਰਕਸ਼ਨ ਹੋਈ ਵਿਚ ਇਜ਼ ਵੈਰੀ ਅਨਫੋਰਚੁਨੇਟ ਬਟ ਪਾਰਟ ਆਫ ਦਾ ਡੇਂਜਰਸ ਸਿਚੁਏਸ਼ਨ ਭਾਟੀਆ ਜੀ ਹੁਣ ਇਹ ਜਿਹੜੇ ਰੈਸਕਿਊ ਓਪਰੇਸ਼ਨ ਚੱਲ ਰਹੇ ਆ ਉਸ ਦੇ ਵਿੱਚ ਜਿਵੇਂ ਹੁਣ ਭੂਚਾਲ ਆਇਆ ਟ੍ਰੈਜਡੀ ਹੋਈ ਹੈ ਜਾਂ ਆਮ ਤੌਰ 'ਤੇ ਜਦੋਂ ਬਾਰਿਸ਼ ਹੜ੍ਹ ਆ ਜਾਂਦੇ ਆ ਪਾਣੀ ਕੀ ਇਸ ਦੇ ਵਿੱਚ ਕੋਈ ਵੱਖਰੀ ਵੱਖਰੀ ਸਟ੍ਰੈਟਜੀ ਹੁੰਦੀ ਹੈ ਹਾਂਜੀ ਰੈਸਕਿਊ ਟੀਮਸ ਦੀ ਬਿਲਕੁਲ ਹੁੰਦੀ ਹੈਗੀ ਹੈ ਸੋ ਬਾਰਿਸ਼ ਹੋ ਰਹੀ ਹੈਗੀ ਹੈ ਜਹਾਜ਼ ਲੈਂਡ ਕਰ ਰਿਹਾ ਉਸ ਵੇਲੇ ਪਹਿਲਾਂ ਇਹ ਹੁੰਦਾ ਕਿ ਕਿਸ ਤਰ੍ਹਾਂ ਬੰਦੇ ਨੂੰ ਜਹਾਜ਼ ਅੰਦਰ ਲੈ ਕੇ ਆਈਏ ਇਸ ਨੂੰ ਠੀਕ ਹੈ ਦੈਨ ਦੇਖਣਾ ਜੀ ਵੈਦਰ ਕੈਸਾ ਹੈ ਵੈਰ ਵੀ ਕੈਨ ਰਿਟਰਨ ਬੈਕ ਟੂ ਦਾ ਬੇਸ ਔਰ ਨੋਟ ਹੁਣ ਜਿਸ ਤਰ੍ਹਾਂ ਜੋ ਦੱਸਿਆ ਬੇਸ ਕੈਂਪ ਹੈਗਾ ਐਂਬੂਲੈਂਸਿਸ ਆ ਗਏ ਬਰਫ਼ ਇੱਕਦਮ ਸਾਡੇ ਉੱਤੋਂ ਗਿਰੀ ਥੱਲੇ ਆ ਕੇ ਬੰਦੇ ਥੱਲੇ ਦੱਬ ਗਏ ਹੁਣ ਉਹ ਇਹ ਵੇਟ ਕਰਦੇ ਨੇ ਕਦੋਂ ਇਹ ਬਰਫ਼ ਸਟੇਬਲ ਹੋ ਜਾਏ ਕਦੋਂ ਅਸੀਂ ਆਪਣਾ ਹੈਲੀਕਾਪਟਰ ਉੱਥੇ ਲੈਂਡ ਕਰੀਏ ਜਿਹੜੇ ਬੱਚੇ ਬੰਦੇ ਬਚ ਗਏ ਹੈਗੇ ਨੇ ਉਹਨੂੰ ਕਿਸ ਤਰ੍ਹਾਂ ਏਅਰ ਲਿਫਟ ਕਰੀਏ ਉਹ ਐਜ਼ ਫਾਸਟ ਐਜ਼ ਪੋਸੀਬਲ ਉਹਨੂੰ ਉੱਥੋਂ ਚੱਕ ਕੇ ਆਪਣੇ ਦੂਰ ਲੈ ਜਾਇਆ ਜਾਏ ਹੁਣ ਹੋਇਆ ਕਿ ਇਹ ਜਿਹੜਾ ਬੇਸ ਕੈਂਪ ਸੀ ਉੱਥੇ ਇੱਕਦਮ ਭੂਚਾਲ ਜੋ ਆਇਆ ਸਾਰੀ ਬਰਫ਼ ਥੱਲੇ ਆਈ ਉਹ ਇੰਟੈਂਸ ਆਈ ਥੱਲੇ ਕਿਸੇ ਨੂੰ ਮੌਕਾ ਨਹੀਂ ਮਿਲਿਆ ਬਚਣ ਦਾ ਤੁਹਾਡੇ ਉੱਤੇ ਸਾਰੀ ਬਰਫ਼ ਆ ਗਈ ਇਹਨੂੰ ਉਹ ਜਿਹੜੇ ਬਰਫ਼ ਉੱਧਰ ਹੈਗੇ ਸੀ ਉਹ ਬਚ ਕੇ ਬੰਦੇ ਉਹਨਾਂ ਨੂੰ ਅਸੀਂ ਰੈਸਕਿਊ ਕਰ ਲਿਆ ਗਾ ਲੇਕਿਨ ਇਹ ਕੰਮ ਓਨਲੀ ਹੁੰਦਾ ਜਦੋਂ ਕਿ ਵੈਦਰ ਠੀਕ ਹੋਵੇ ਅਗਰ ਤੁਹਾਡਾ ਮੌਸਮ ਹੀ ਖਰਾਬ ਹੈਗਾ ਤੁਸੀਂ ਲੈਂਡ ਨਹੀਂ ਕਰ ਸਕਦੇ ਉੱਥੇ ਬੇਸ ਕੈਂਪ ਜਾਂ ਜਿੱਥੇ ਭੂਚਾਲ ਆਇਆ ਹੈਗਾ ਫਿਰ ਤਾਂ ਰੈਸਕਿਊ ਬਿਕਮਸ ਵੈਰੀ ਡਿਫੀਕਲਟ ਇਹਨੂੰ ਅਤੇ ਇਹ ਸਾਰੀ ਗੱਲਾਂ ਵੈਦਰ ਦਾ ਹੈਗਾ ਹੈ ਇਸ ਦੀ ਟ੍ਰੇਨਿੰਗ ਵੱਖੋ ਵੱਖਰੀ ਹੁੰਦੀ ਟ੍ਰੇਨਿੰਗ ਵੱਖੋ ਵੱਖਰੀ ਹੈ ਜੀ ਹਾਂਜੀ ਹਾਂਜੀ ਬਕਾਇਦਾ ਏਅਰਫੋਰਸ ਪਾਇਲਟਸ ਹੈਵ ਬੀਨ ਟ੍ਰੇਨਡ ਫਾਰ ਦਿਸ ਜੋਬ ਈਵਨ ਦਾ ਟੀਮ ਵਿਚ ਗੋਜ਼ ਇਨ ਦਾ ਏਅਰਫੋਰਸ ਪਲੇਨ ਦੇ ਆਰ ਟ੍ਰੇਨਡ ਹਾਊ ਟੂ ਟੇਕ ਆਊਟ ਦਾ ਇੰਜਰਡ ਪੀਪਲ ਹਾਊ ਟੂ ਬ੍ਰਿੰਗ ਦੈਮ ਟੂ ਦਾ ਏਅਰਕ੍ਰਾਫਟ ਹਾਊ ਟੂ ਗਿਵ ਦੈਮ ਫਸਟ ਏਡ ਕਿੱਟ ਏਡਸ ਵਗੈਰਾ ਠੀਕ ਹੈ ਸਾਰੇ ਟ੍ਰੇਨਡ ਹੈਗੇ ਆਪਣੇ ਐਨ ਐਸ ਜੀ ਏ ਉਹ ਸਾਰੇ ਬੰਦੇ ਟ੍ਰੇਨਡ ਹੈਗੇ ਐਂਡ ਹੁਣ ਇਸ ਵੇਲੇ ਜਿਹੜੇ ਜਹਾਜ਼ ਜਾ ਰਹੇ ਹੈਗੇ ਉਹਨਾਂ ਨਾਲ ਪੂਰੀ ਮੈਡੀਕਲ ਟੀਮ ਹੈਗੀ ਹੈ ਡੋਗ ਸਕੁਆਡ ਨਾਲ ਜਾ ਰਹੇ ਹੈਗੇ ਸਨੀਫਰ ਡੋਗ ਜਾ ਰਹੇ ਹੈਗੇ ਦੇਖਿਆ ਨਾ ਸਨੀਫਰ ਡੋਗ ਜਾ ਰਿਹਾ ਕਿ ਬੰਦਾ ਉੱਥੇ ਦੱਬਿਆ ਹੈਗਾ ਈਵਨ ਸਟੇਟ ਦੇ ਪੁਆਇੰਟ ਸਭ ਬੰਦਾ ਦੱਬਿਆ ਹੈਗਾ ਅੱਜ ਦੁਪਹਿਰ ਕਿੰਨੀ ਕੁ ਦੇਰ ਤੱਕ ਗੁੰਜਾਇਸ਼ ਹੁੰਦੀ ਹੈ ਜੇ ਬੰਦੇ ਦੇ ਬਚਨ ਦੀ ਜੇ ਮੰਨ ਲਓ ਕਈ ਵਾਰ ਤੇ ਚਾਰ ਚਾਰ ਪੰਜ ਪੰਜ ਦਿਨ ਬਾਅਦ ਵੀ ਕਈ ਡਿਪੈਂਡ ਕਰਦਾ ਨਾ ਵੈਦਰ ਅੰਦਰ ਅੰਦਰ ਦੱਬਿਆ ਹੈ ਅੰਦਰ ਹਵਾ ਹੈ ਕਿ ਨਹੀਂ ਹੈਗੀ ਅੰਦਰ ਕਿੰਨਾ ਨੇਰਾ ਹੈਗਾ ਔਰ ਬੰਦੇ ਦੀ ਵਿਲ ਪਾਵਰ ਕਿੰਨੀ ਹੈ ਦੈਟ ਇਜ਼ ਵੈਰੀ ਇੰਪੋਰਟੈਂਟ ਪਾਣੀ ਦਾ ਇੰਤਜ਼ਾਮ ਹੈਗਾ ਨਹੀਂ ਹੈਗਾ ਉਸ ਕਿੰਨਾ ਨੇਰਾ ਹੈ ਬੰਦਾ ਡਰ ਨਹੀਂ ਗਿਆ ਕਿਤੇ ਹੋਏ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੋਣਾ ਕਿ ਕੋਈ ਚੀਜ਼ ਗਿਰ ਨਾ ਜਾਵੇ ਰੈਸਕਿਊ ਦੇ ਵੇਲੇ ਏਜ ਫੈਕਟਰ ਬੜਾ ਬੱਚੇ ਦੇ ਕੈਨ ਸਰਵਾਈਵ ਜ਼ਿਆਦਾ ਟਾਈਮ ਜਿਹੜੇ ਬਜ਼ੁਰਗ ਹੈਗੇ ਵਿਚਾਰੇ ਜਿਹੜੇ ਹਾਰਟ ਪੇਸ਼ੈਂਟ ਹੈਗੇ ਆ ਜਾਂ ਬਿਮਾਰ ਬੰਦੇ ਹੈਗੇ ਉਹਨਾਂ ਵਾਸਤੇ ਬੱਚਾ ਬੜਾ ਮੁਸ਼ਕਿਲ ਹੋ ਜਾਂਦਾ ਇਸ ਮਾਹੌਲ 'ਚ ਜਾ ਕੇ ਇਹਨੂੰ ਔਰ ਇਹ ਤਾਂ ਜਿਸ ਤਰ੍ਹਾਂ ਹੁਣ ਅੰਦਰ ਦੱਬ ਗਏ ਕਈ ਫਿੱਟ ਅੰਦਰ ਦੱਬੇ ਬੰਦੇ ਇਹਨੂੰ ਪੂਰਾ ਪਹਿਲੇ ਮਲਬਾ ਨੂੰ ਚੱਕਣਾ ਉੱਤੋਂ ਵਿਦ ਦਾ ਕਰੇਨ ਉਸ ਤੋਂ ਬਾਅਦ ਵੀ ਨਿਕਲਿਆ ਉਸ ਤੋਂ ਬਾਅਦ ਫਿਰ ਦੇਖੋ ਕਿਸ ਦਾ ਹੱਥ ਸਿਰ ਹੱਥ ਹੱਤਿਆ ਆ ਗਿਆ ਕਿਸੇ ਲੱਤ ਹੱਤਿਆ ਆ ਗਈ ਹੈ ਕਈ ਮਰ ਗਏ ਅੰਦਰ ਆਲਰੇਡੀ ਮਰ ਚੁੱਕੇ ਨੇ ਪੂਰੀ ਕੋਸ਼ਿਸ਼ ਕੀਤੀਆਂ ਲੋਕਾਂ ਨੇ ਸਪੈਸ਼ਲੀ ਇੰਡੀਅਨ ਏਅਰਫੋਰਸ ਨੇ ਇਹਦੇ 'ਚ ਬੜਾ ਵੱਡਾ ਰੋਲ ਕੀਤਾ ਹੈਗਾ ਉਹ ਆਰਮੀ ਨੇ ਕਾਫੀ ਹੈਲਪ ਕੀਤੀ ਹੈਗੀ ਗੋਰਖਾਸ ਦੇ ਤੁਹਾਡੇ ਬੰਦੇ ਕਰੰਟ ਚੀਫ ਇਜ਼ ਫਰੋਮ ਗੋਰਖਾਸ ਓਨਲੀ ਉਹ ਆਪ ਖੁਦ ਅਸਲ ਸੁਪਰਵਾਈਜ਼ ਕਰ ਰਿਹਾ ਪੂਰਾ ਓਪਰੇਸ਼ਨ ਰਿਲੀਫ ਓਪਰੇਸ਼ਨ ਐਂਡ ਦੇ ਆਰ ਐਕਸਪਰਟਸ ਇਨ ਦਿਸ ਜੋਬ ਓਨਲੀ ਯੂ ਨੋ ਹੁਣ ਜਿਸ ਤਰ੍ਹਾਂ ਕਹਿੰਦਾ ਕਿ ਉੱਥੇ ਸੁਨਾਮੀ ਆਈ ਸੀ ਨਿਕੋਬਾ ਆਈਲੈਂਡਸ ਇੱਕ ਜਾਨਵਰ ਨਹੀਂ ਮਰਿਆ ਉਹਨਾਂ ਨੂੰ ਇੱਕ ਘੰਟਾ ਪਹਿਲਾਂ ਪਤਾ ਲੱਗ ਗਿਆ ਸੀ ਤੂਫਾਨ ਆਉਣ ਵਾਲਾ ਸਾਰੇ ਬੰਦੇ ਚੜ੍ਹ ਕੇ ਆਈ ਲੈਂਡਡ ਇਨ ਕਾਂਡਕੋਬਾ ਨੰਬਰ ਨਾਟ ਈਵਨ ਸਿੰਗਲ ਡੋਗ ਔਰ ਐਨੀਮਲ ਵਾਸ ਡਾਈਡ ਦੇਅਰ ਐਂਡ ਉੱਥੇ ਸਾਰੀ ਏਅਰਫੋਰਸ ਦੀ ਫੈਮਿਲੀਜ਼ ਬਟ ਇਹ ਚੀਜ਼ ਸਾਇੰਟੀਫਿਕ ਨਹੀਂ ਹੈਗੀ ਇਸ ਲਈ ਉਸ ਨੂੰ ਨਹੀਂ ਨੋ ਨੋ ਸਾਇੰਟੀਫਿਕ ਹੋਗੀ ਪਰ ਐਕਸਪੈਰੀਮੈਂਟ ਇਜ਼ ਵਨ ਜਿਸ ਕੋ ਪ੍ਰੂਵ ਕਰ ਦਿਆ ਜਾਏ ਰਿਪੀਟ ਹੋ ਕੇ ਫਿਰ ਪ੍ਰੂਵ ਹੋ ਔਰ ਦੁਨੀਆ ਮਾਨ ਜਾਏ ਮੇਰੀ ਫੀਲਿੰਗ ਹੈ ਮੇਰੀ ਸੋਚ ਹੈ ਜਾਂ ਮੇਰੇ ਕੋਲ ਗੈਸ ਹੈ ਉਸ ਪਰ ਸਾਇੰਸ ਨਹੀਂ ਚਲਤੀ ਸਾਰੇ ਐਨੀਮਲ ਯੂ ਫਾਈਂਡ ਇਨ ਏਰੀਆ ਪੋਰਟ ਪਲੇਅਰ ਕਾਂਡਕਮ ਆਈਲੈਂਡਸ ਨਾਟ ਅ ਸਿੰਗਲ ਐਨੀਮਲ ਤੁਹਾਡੀ ਕਹਿਣ ਦੀ ਗੱਲ ਹੈ ਕਿ ਇਨਸਾਨ ਤੋਂ ਜ਼ਿਆਦਾ ਸਿਆਣੇ ਜ਼ਿਆਦਾ ਸੋਚਦੇ ਹੈ ਚਲੋ ਆਪਾਂ ਸਰ ਇੱਕ ਬ੍ਰੇਕ ਮੈਂ ਹੋਰ ਲੈਣੀ ਹੈ ਫਿਰ ਆ ਕੇ ਜਿਹੜਾ ਪੁਆਇੰਟ ਤੁਸੀਂ ਉਠਾਇਆ ਸੀਗਾ ਨਾ ਕਿ ਇਸ ਵੇਲੇ ਜਿਹੜੀ ਕੁਦਰਤ ਦੇ ਨਾਲ ਛੇੜਖਾਨੀ ਹੋ ਰਹੀ ਹੈ ਉਹ ਔਰ ਦੂਸਰੀ ਗੱਲ ਕਿ ਇੰਡੀਆ ਦੇ ਲਈ ਕਿੰਨਾ ਕੁ ਆਪਾਂ ਕਿੰਨੇ ਕੁ ਸੈਂਸਿਟਿਵ ਜ਼ੋਨ ਦੇ ਵਿੱਚ ਬੈਠੇ ਹਾਂ ਉਸ ਦੇ ਲਈ ਕਿੰਨਾ ਕੁ ਖਤਰਾ ਹੈ ਇੱਕ ਛੋਟਾ ਜਿਹਾ ਬ੍ਰੇਕ ਅਸੀਂ ਲੈਣਾ ਬ੍ਰੇਕ ਤੋਂ ਬਾਅਦ ਆ ਕੇ ਆਖਰੀ ਸੈਗਮੈਂਟ ਦੇ ਵਿੱਚ ਇਸ ਚਰਚਾ ਨੂੰ ਅਸੀਂ ਵਾਈਂਡ ਅਪ ਕਰਾਂਗੇ।
ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਦਰਸ਼ਕਾਂ ਦਾ ਸਵਾਗਤ ਹੈ। ਵੋਹਰਾ ਸਾਹਿਬ, ਆਪਾਂ ਜਿਹੜੀ ਗੱਲ ਕਰ ਰਹੇ ਸੀਗੇ, ਤੁਸੀਂ ਜਿਵੇਂ ਦੱਸ ਰਹੇ ਸੀ ਇਸ ਵੇਲੇ ਜਿਹੜੇ ਰੈਸਕਿਊ ਓਪਰੇਸ਼ਨਸ ਚੱਲ ਰਹੇ ਹੈ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿ ਉਹ ਠੀਕ ਹੈ ਜਾਂ ਉਸ ਦੇ ਵਿੱਚ ਕੁਛ ਹੋਰ ਤੁਹਾਡੇ ਹਿਸਾਬ ਨਾਲ ਹਾਲੇ ਬਦਲਾਵ ਦੀ ਜ਼ਰੂਰਤ ਹੈ? ਬਹੁਤ ਅੱਛਾ ਕਰ ਰਹੇ, ਬਹੁਤ ਅੱਛਾ ਕਰ ਰਹੇ, ਵੈਰੀ ਇੰਪ੍ਰੈਸਿਵ। ਮੈਂ ਸਪੈਸ਼ਲੀ ਤੁਹਾਨੂੰ ਦੱਸਦਾ ਵਾਂ, ਬੇਸ ਕੈਂਪ ਦੀ ਅੱਜ ਸਵੇਰੇ ਦੇਖੀ ਮੈਂ ਜੀ ਟੀ ਵੀ 'ਤੇ ਕਵਰੇਜ ਜੀ ਐਵਰੈਸਟ ਬੇਸ ਕੈਂਪ ਦੀ, ਕਿਸ ਤਰੀਕੇ ਨਾਲ ਉਹ ਹੈਲੀਕਾਪਟਰ ਉੱਥੇ ਪਹੁੰਚੇ, ਉੱਥੇ ਲੈਂਡ ਕਰ ਰਹੇ ਸੀਗੇ, ਔਰ ਉੱਥੇ ਇਟ ਵਾਜ਼ ਅਮੇਜ਼ਿੰਗ ਟੂ ਸੀ ਦਿਸ। ਮੈਂ ਨਹੀਂ ਸੀ, ਮੈਂ ਪਤਾ ਹੈ ਉੱਥੇ ਬੇਸ ਕੈਂਪ ਦਾ ਉੱਥੇ ਦਾ ਹਾਲਾਤ ਦਾ, ਬਟ ਵੈਰੀ ਇੰਪ੍ਰੈਸਿਵ। ਔਰ ਦੂਸਰੇ, ਜਿਹੜੀ ਟੀਮ ਬਚ ਗਈ ਸੀ ਇੰਡੀਆ ਦੀ, ਜਿਹਨੂੰ ਨੁਕਸਾਨ ਨਹੀਂ ਹੋਇਆ, ਜਿਹੜਾ ਉਹਨਾਂ ਨੇ ਕੋਸ਼ਿਸ਼ ਕਰਕੇ ਬਾਕੀਆਂ ਦੀ ਮਦਦ ਕੀਤੀ, ਦੈਟ ਵਾਜ਼ ਅਮੇਜ਼ਿੰਗ, ਦੈਟ ਇਜ਼ ਏ ਗ੍ਰੇਟ ਸਟੋਰੀ। ਐਂਡ ਤੁਸੀਂ ਤਾਂ ਉਸ ਜਗ੍ਹਾ ਦੇ ਚੰਗੇ ਜਾਣਕਾਰ ਹੋ, ਚੰਗੇ ਵਾਕਿਫ ਹੋ, ਉੱਥੋਂ ਦੇ ਹੀਰੋ ਰਹੇ ਹੋ, ਤੁਸੀਂ ਜ਼ਿਆਦਾ ਤੁਹਾਨੂੰ ਉਸ ਚੀਜ਼ ਦਾ ਦੇਖ ਕੇ ਵੀ ਸਮਝ ਆਉਂਦੀ ਹੋਊਗੀ। ਜੇ ਅਸੀਂ ਟੀ ਵੀ 'ਤੇ ਦੇਖਦੇ ਹਾਂ ਜਾਂ ਤੁਸੀਂ ਦੇਖਦੇ ਹੋ, ਤਾਂ ਉਸਦੇ ਵਿੱਚ ਬੜਾ ਫਰਕ ਹੈ। ਬੜਾ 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 ਦਿਲ ਨੂੰ ਬਹੁਤ ਚੰਗਾ ਲੱਗਾ ਕਿ ਇਤਨਾ ਅੱਛਾ ਇਹਨਾਂ ਨੇ ਕੰਮ ਕੀਤਾ। ਹਿਊਮੈਨਿਟੀ ਵੀ ਇਹੋ ਜਿਹੇ ਮੌਕੇ 'ਤੇ ਨਜ਼ਰ ਆਉਣੀ ਬੜੀ ਜ਼ਰੂਰੀ ਹੈ। ਆਹਲੂਵਾਲੀਆ ਜੀ, ਹੁਣ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਕਿਉਂਕਿ ਹਾਲੇ ਤਾਂ ਜਿਹੜਾ ਇੰਡੀਆ ਦੇ ਕੁਛ ਹਿੱਸਿਆਂ ਨੂੰ ਨੁਕਸਾਨ ਪਹੁੰਚਿਆ, ਇੰਡੀਆ ਦੇ ਲਈ ਕਿੰਨਾ ਕੁ ਜ਼ਿਆਦਾ ਇਹ ਚੀਜ਼ ਖਤਰਨਾਕ ਹੈਗੀ ਹੈ, ਜਾਂ ਅਗਰ ਆਪਾਂ ਕਹੀਏ ਤਾਂ ਆਪਾਂ ਕਿੰਨੇ ਕੁ ਸੈਂਸਿਟਿਵ ਜ਼ੋਨ 'ਚ ਬੈਠੇ ਹਾਂ? ਪੂਰਾ ਹਿਮਾਲਿਆ ਸਾਡਾ ਬਿਲਕੁਲ ਮੁਕਟ ਹੈ, ਅਤੇ ਸਾਡਾ ਸਾਰਾ ਕੁਝ ਹਿਮਾਲਿਆ 'ਤੇ ਡਿਪੈਂਡ ਕਰਦਾ ਹੈ, ਅਤੇ ਉਹਦੇ ਸਾਹਮਣੇ ਆਪਾਂ ਬੈਠੇ ਪੂਰਾ ਇੰਡੋ ਗੈਂਜੇਟਿਕ ਪਲੇਨ, ਉਹ ਗੁਜਰਾਤ ਤੋਂ ਲੈ ਕੇ ਆਸਾਮ ਤੱਕ, ਅਤੇ ਬੰਗਾਲ, ਬਿਹਾਰ, ਇਹ ਤਾਂ ਏਰੀਆਜ਼ ਨੇ ਜਿਹੜੇ ਜ਼ੋਨ 3 ਅਤੇ 4 'ਚ ਹੈਗੇ। ਠੀਕ ਹੈ। ਅਤੇ ਸਾਡਾ ਕੋਈ ਇਹੋ ਜਿਹਾ ਏਰੀਆ ਹੈ ਹੀ ਨਹੀਂ ਜਿਹੜਾ ਭੂਚਾਲ ਤੋਂ ਮੁਕਤ ਹੋਏ। ਸਭ ਤੋਂ ਵੱਡੀ ਲੋੜ ਸਾਨੂੰ ਅੱਜ ਹੈ, ਅਤੇ ਸਾਡੀ ਜਿਹੜੀ ਟੈਕਨੀਕਲ ਐਜੂਕੇਸ਼ਨ ਹੈ ਉਸ ਵਿੱਚ ਸਾਈਸਮੋਲੋਜੀ, ਜੀਓਲੋਜੀ, ਹੈਜ਼ਰਡ ਮੈਨੇਜਮੈਂਟ, ਇਹਦੀ ਟ੍ਰੇਨਿੰਗ ਕਿੰਨੀ ਹੈ ਤੁਹਾਨੂੰ ਪਤਾ? 4% ਸਿਰਫ। ਚੀਨ ਵਿੱਚ 96% ਯੂਨੀਵਰਸਿਟੀਜ਼, ਕਾਲਜ, ਸਕੂਲ ਇਸ ਦੀ ਟੈਕਨੀਕਲ ਐਜੂਕੇਸ਼ਨ ਚੰਗੀ ਖਾਸੀ ਦਿੱਤੀ ਜਾਂਦੀ ਹੈ। ਅਮਰੀਕਾ 100%, ਯੂਰਪ 100%, ਆਪਾਂ ਤਾਂ ਕਦੇ ਸੁਣਿਆ ਵੀ ਨਹੀਂ। ਸੁਣਿਆ ਨਹੀਂ, ਅੱਜ ਜ਼ਿਕਰ ਕਰ ਰਹੇ ਹਾਂ ਕਿ ਚਲੋ ਹੁਣ ਐਡੀ ਟ੍ਰੈਜਡੀ ਹੋ ਗਈ, ਤਾਂ ਇਸ ਲਈ ਆਪਾਂ ਡਿਬੇਟ ਤੇ ਬੈਠੇ ਗੱਲਬਾਤ ਕਰ ਰਹੇ ਹਾਂ, ਔਰ ਸ਼ਾਇਦ 2 ਦਿਨਾਂ ਨੂੰ ਇਹ ਵੀ ਗੱਲਬਾਤ ਮੁੜ ਕੇ ਖਤਮ ਹੋ ਜਾਏਗੀ। ਸਾਡੀ ਟ੍ਰੈਜਡੀ ਇਹ ਹੈ ਕਿ 4 ਦਿਨ ਭੂਕੰਪ ਦੇ ਬਾਅਦ ਆਪਾਂ ਜੀਓਲੋਜੀ ਦੀ ਗੱਲ ਕਰੀਦੀ ਹੈ, ਉਹਦੇ ਬਾਅਦ ਆਪਾਂ ਭੁੱਲ ਜਾਈਦਾ ਜੀਓਲੋਜੀ ਤੇ ਜ਼ੂਓਲੋਜੀ ਫਰਕ ਕੀ ਹੈ, ਉਹ ਜਾਂ ਗਿਆਨੀ ਵਾਲੀ ਕਿ ਜੈਲ ਵਾਲੀ। ਈਵਨ ਪੰਜਾਬ ਯੂਨੀਵਰਸਿਟੀ, ਜਿਹੜੀ ਟੌਪ ਦੀ ਯੂਨੀਵਰਸਿਟੀ ਦੇਸ਼ ਦੀ, ਉੱਥੇ ਵੀ ਇਹ ਇਲਿਟਰੇਸੀ ਹੈ ਜੀਓ ਸਾਇੰਸਿਸ ਦੇ ਬਾਰੇ। ਜੇ ਅਸੀਂ ਐਜ਼ ਅ ਕੰਟਰੀ ਜੀਓ ਸਾਇੰਸਿਸ 'ਤੇ ਫੋਕਸ 100% ਪਾਈਏ, ਜੀਓਲੋਜੀਕਲ ਸਰਵੇ ਆਫ ਇੰਡੀਆ ਨੂੰ ਪੂਰੀ ਅਹਿਮੀਅਤ ਦੇਵਾਂ, ਅਤੇ ਹਰ ਯੂਨੀਵਰਸਿਟੀ, ਕਾਲਜ, ਸਕੂਲ ਵਿੱਚ ਜੀਓ ਸਾਇੰਸਿਸ ਦੀ ਐਜੂਕੇਸ਼ਨ ਫੋਰਮਲੀ ਕਰੀਏ। ਖਾਲੀ ਇੰਜੀਨੀਅਰਿੰਗ ਕਾਰਵਾਈ ਲਈ ਥੋੜ੍ਹੀ ਜਿਹੀ ਕਰਾਤੀ, ਇੱਕ ਚੈਪਟਰ ਪਾ ਤਾ ਸੋਸ਼ਲ ਸਾਇੰਸ ਜਾਂ ਜੋਗ੍ਰਾਫੀ। ਜਿਵੇਂ ਵੋਹਰਾ ਸਾਹਿਬ ਕਹਿ ਰਹੇ ਸੀ, ਫਾਈਲ ਅਪਲੋਡ ਹੋ ਰਹੀ ਹੈ, ਉਹ ਅਪਲੋਡ ਹੋਈ ਨਹੀਂ ਕਰਦੇ। ਇਹਦਾ ਫਾਇਦਾ ਹੋਏਗਾ, ਬਹੁਤ ਵੱਡਾ ਫਾਇਦਾ ਹੋਏਗਾ ਕਿ ਜਿਹੜੀ ਜਿੰਨਾ ਵੀ ਸਾਡੇ ਕੋਲ ਡਾਟਾ ਹੈਗਾ, ਜੀਓਫਿਜ਼ੀਕਲ ਜਾਂ ਸੈਟੇਲਾਈਟ ਵਾਲਾ, ਠੀਕ ਹੈ, ਟ੍ਰੇਨਡ ਪਰਸਨਲ ਹੋਣਗੇ ਉਹਨਾਂ ਨੂੰ ਸਟੱਡੀ ਕਰਨ ਲਈ। ਅਤੇ ਸਾਈਸਮੋਲੋਜੀ ਇੱਕ ਇਹੋ ਜਿਹੀ ਵਿਗਿਆਨ ਹੈ ਜਿਸ ਦੇ ਰਾਹੀਂ ਧਰਤੀ ਦੇ ਥੱਲੇ ਕਿਹੜੇ ਖਣਿਜ ਨੇ, ਪੂਰੀ ਐਕਸਪਲੋਰੇਸ਼ਨ ਇਸ 'ਤੇ ਬੇਸਡ ਹੈ। ਇਸ ਦੇ ਫਾਇਦੇ, ਬਹੁਤ ਸਾਰੇ ਫਾਇਦੇ ਨਿਕਲਣਗੇ, ਇੰਨੇ ਸਾਰੇ ਫਾਇਦੇ ਕਿ ਹਿੰਦੁਸਤਾਨ ਚੀਨ ਦੀ ਟੱਕਰ ਲੈ ਸਕੇਗਾ। ਅਗਰ ਜੇ ਸਾਨੂੰ ਚੀਨ ਦੀ ਟੱਕਰ ਲੈਣੀ ਹੈ, ਚੀਨ ਦੇ ਬਰਾਬਰ ਖੜਾ ਹੋਣਾ ਹੈ ਟੈਕਨੀਕਲ ਐਜੂਕੇਸ਼ਨ 'ਚ, ਜੀਓ ਸਾਇੰਸਿਸ ਸਾਨੂੰ ਚੀਨ ਤੋਂ ਥੋੜ੍ਹਾ ਜਿਹਾ ਅੱਗੇ ਲਿਜਾਣੀ ਪੈਣੀ ਹੈ। ਵੋਹਰਾ ਸਾਹਿਬ, ਵਾਰ ਵਾਰ ਇਹ ਆਪਾਂ ਜਦੋਂ ਜ਼ਿਕਰ ਕਰਦੇ ਹਾਂ ਕਿ ਧਰਤੀ ਦੇ ਉੱਪਰ ਅਸਮਾਨ ਬਾਰੇ ਤਾਂ ਸਾਰੀ ਜਾਣਕਾਰੀ ਹਾਸਲ ਹੋ ਗਈ, ਪਰ ਧਰਤੀ ਦੇ ਥੱਲੇ ਕੀ ਹੈ ਇਹ ਇਸ ਦਾ ਕੁਛ ਨਹੀਂ ਪਤਾ। ਸਾਈਸਮੋਲੋਜੀ ਦੱਸੇਗੀ, ਉਸਦੀ ਵੀ ਕਾਫੀ ਇਨਫੋਰਮੇਸ਼ਨ ਹੈ ਜੀ। ਲੇਕਿਨ ਜਿਸ ਤਰ੍ਹਾਂ ਦੱਸਿਆ ਇਹਨਾਂ ਨੇ, ਆਹਲੂਵਾਲੀਆ ਸਾਹਿਬ ਨੇ ਜੀ, ਇਸ 'ਤੇ ਸਟ੍ਰੈਸ ਘੱਟ ਹੈ। ਹੁਣ ਤੁਸੀਂ ਤੱਕੋ ਕਿ ਇਹ ਜਿਹੜੇ ਅਰਥਕੁਏਕ ਦੀ ਇਨਫੋਰਮੇਸ਼ਨ ਹੈ ਕੌਣ ਕੁਲੈਕਟ ਕਰਦਾ? ਮੌਸਮ ਵਿਭਾਗ, ਪਤਾ ਤੁਹਾਨੂੰ, ਮੌਸਮ ਵਿਭਾਗ ਵਾਲੇ। ਨਾਓ ਮੈਨੂੰ ਲੱਗਦਾ ਉਹਨਾਂ ਨੂੰ ਕੁਝ ਪਤਾ ਨਹੀਂ, ਉਹ ਤਾਂ ਦੇਖੋ ਨਾ, ਇਹ ਜਗ੍ਹਾ ਹੀ ਗਲਤ ਹੈ। ਮੌਸਮ ਵਿਭਾਗ ਨੂੰ ਵਿਚਾਰਿਆਂ ਨੂੰ ਅਨਨੈਸੈਸਰੀ ਇਹ ਚੀਜ਼, ਲੇਕਿਨ ਅਪਰੋਚ ਗਲਤ, ਕਿੱਥੇ ਕਿੱਥੇ ਹੋਣਾ ਚਾਹੀਦਾ ਇਹਨੂੰ? USGS, ਯੂਨਾਈਟਿਡ ਸਟੇਟਸ ਜੀਓਲੋਜੀਕਲ ਸਰਵੇ ਆਫ ਇੰਡੀਆ, ਜੀਓਲੋਜੀਕਲ ਸਰਵੇ ਜੀ, ਉੱਥੇ ਹੈਗਾ ਇਹ ਅਰਥਕੁਏਕ ਦਾ, ਜਿਹਨਾਂ ਨੂੰ ਜੀਓਫਿਜ਼ਿਕਸ, ਜੀਓਲੋਜੀ ਇਨਪੁੱਟ ਮਿਲਦੀ ਰਹਿੰਦੀ ਕੰਟੀਨਿਊਸਲੀ। ਹੁਣ AMD ਵਿੱਚ ਕੀਤਾ ਹੋਇਆ, ਮੌਸਮ ਵਿਭਾਗ ਨੂੰ ਉਸ ਵਾਸਤੇ ਕੀਤਾ ਸੀ ਅੰਗਰੇਜ਼ਾਂ ਦੇ ਜ਼ਮਾਨੇ 'ਚ ਨਾ,
ਉਹਨਾਂ ਨੂੰ ਚਾਹੀਦਾ ਸੀ ਕਿ ਦੂਰ ਦੂਰ ਇਹ ਸੈਂਸਰ ਲਗਾਉਣੇ ਕਿਧਰੇ ਕਿਧਰੇ ਔਰ ਮੌਸਮ ਵਿਭਾਗ ਵਾਲੇ ਪਾਣੀ ਦੇ ਵਾਸਤੇ ਜਾਂ ਬਰਫ਼ ਵਾਸਤੇ ਲਗਾ ਕੇ ਆਉਂਦੇ ਸੀਗੇ ਮੇਜਰ ਅਤੇ ਉੱਥੇ ਚਲੋ ਇਹ ਵੀ ਕੰਮ ਕਰ ਲੈਣਗੇ ਅਤੇ ਅਸੀਂ ਹਾਲੀ ਤੋੜੀ ਉਹਨੂੰ ਨਹੀਂ ਛੋੜ ਸਕੇ ਕਿ ਇਹਨੂੰ ਪ੍ਰੋਪਰ ਜਗ੍ਹਾ ਡਿਊਟੀ ਦੇ ਦਿੱਤੀ ਉਹਨਾਂ ਨੂੰ ਅਤੇ ਇੱਕ ਐਕਸਟਰਾ 70 ਸਾਲ ਸਾਈਕਲੋਨ ਜਿਹੜੇ ਹਾਲੀ ਉਹ ਪ੍ਰਡਿਕਟ ਕਰ ਅਸੀਂ ਕਰ ਰਹੇ ਹਾਂ ਹੁਣ ਸਾਈਕਲੋਨ ਆਉਣ ਵਾਲਾ ਹੈ 2 ਦਿਨ ਪਹਿਲਾਂ 3 ਦਿਨ ਪਹਿਲਾਂ ਜੇ ਲੋਕ ਪ੍ਰਡਿਕਟ ਕਰਦੇ ਕਿ ਸਾਈਕਲੋਨ ਆਉਣ ਵਾਲਾ ਕੋਈ ਜਗ੍ਹਾ ਖਾਲੀ ਕਰ ਦਿਉ ਜੇ ਕਰ ਦਿਉ ਦੈਟ ਇਜ਼ ਆਪਾਂ ਭਾਟੀਆ ਸਾਹਿਬ ਜਿਹੜੀ ਗੱਲ ਕਰ ਰਹੇ ਸੀ ਪਹਿਲਾਂ ਵੀ ਇਹਨਾਂ ਨੇ ਇਸ਼ੂ ਛੇੜਿਆ ਸੀ ਵੋਹਰਾ ਸਾਹਿਬ ਨੇ ਕਿ ਉੱਤਰਾਖੰਡ ਦੇ ਵਿੱਚ ਟ੍ਰੈਜਡੀ ਹੋਈ ਫਿਰ ਸ਼੍ਰੀਨਗਰ ਦੇ ਵਿੱਚ ਹੁਣ ਜੋ ਪਿੱਛੇ ਟ੍ਰੈਜਡੀ ਹੋਈ ਹੈ ਔਰ ਹੁਣ ਇਹ ਟ੍ਰੈਜਡੀ ਆ ਗਈ ਸਾਹਮਣੇ ਕੀ ਸਾਰਾ ਕੁਝ ਕੁਦਰਤ ਨਾਲ ਛੇੜਛਾੜ ਦਾ ਨਤੀਜਾ ਬਿਲਕੁਲ ਠੀਕ ਕਹਿ ਰਹੇ ਸਭ ਕੁਦਰਤ ਨਾਲ ਛੇੜਛਾੜ ਤਰੀਕਾ ਦੇਖੋ ਉਸ ਤਰ੍ਹਾਂ ਉੱਤਰਾਖੰਡ ਭੁਚਾਲ ਨਹੀਂ ਭੁਚਾਲ ਲੈਂਡਸਲਾਈਡ ਹੋ ਸਕਦਾ ਲੈਂਡਸਲਾਈਡ ਉਹ ਅਲੱਗ ਚੀਜ਼ ਹੈ ਜਿਸ ਉੱਤਰਾਖੰਡ ਚ ਹੈਗਾ ਇਟ ਵਾਸ ਅਨਔਥੋਰਾਈਜ਼ਡ ਕੰਸਟਰਕਸ਼ਨ ਫਲੈਸ਼ ਫਲੱਡ ਆਇਆ ਚਲੋ ਆਪਾਂ ਪ੍ਰਕਿਰਤਿਕ ਆਪਦਾ ਦੀ ਗੱਲ ਕਰ ਰਹੇ ਹਾਂ ਜੀ ਪ੍ਰਕਿਰਤਿਕ ਦੀ ਤੁਹਾਨੂੰ ਦੱਸਾਂ ਤੁਸੀਂ ਉੱਤਰਾਖੰਡ ਦੀ ਗੱਲ ਕੀਤੀ ਹੈ ਜੀ ਇਹ ਸਾਰਿਆਂ ਨੂੰ ਪਤਾ ਹੈ ਸਾਰੇ ਰੋਜ਼ ਸਵੇਰੇ ਸ਼ਾਮੀ ਗੱਲ ਕਰਦੇ ਹਨ ਗਲੋਬਲ ਵਾਰਮਿੰਗ ਦੀ ਜੀ ਹੈ ਨਾ ਗਲੋਬਲ ਵਾਰਮਿੰਗ ਦਾ ਹਿਮਾਲਿਆ 'ਤੇ ਕੀ ਅਸਰ ਹੋਏਗਾ 1975 ਤੋਂ ਲੈ ਕੇ ਸਟੱਡੀ ਹੋ ਰਹੀ ਹੈ 1975-76 ਦੇ ਵਿੱਚ ਪੇਪਰ ਲਿਖਿਆ ਸੀ ਜਿਹੜਾ 3 ਵਾਰੀ ਪਲੈਨਿੰਗ ਕਮਿਸ਼ਨ ਨੇ ਡਿਸਕਸ ਕੀਤਾ ਕਿ ਜਿਸਲੇ ਇਹ ਹੋਏਗੀ ਤਾਂ ਇੱਕ ਇਫੈਕਟ ਇਹ ਹੋਣਾ ਹੈ ਕਿ ਮੌਨਸੂਨ ਜਿਹੜੀ ਹੈ ਇਹ ਜ਼ਿਆਦਾ ਹਾਈਟ 'ਤੇ ਪੈਨੀਟਰੇਟ ਕਰੇਗੀ ਠੀਕ ਹੈ ਉਹ ਏਰੀਆਜ਼ ਜਿੱਥੇ ਹੁਣ ਸਿਰਫ ਬਰਫ਼ ਪੈਂਦੀ ਹੈ ਜੈਂਟਲ ਕਿਸਮ ਦੀ ਬਾਰਿਸ਼ ਪੈਂਦੀ ਹੈ ਉੱਥੇ ਬਾਰਿਸ਼ ਪਏਗੀ ਜ਼ੋਰ ਦੀ ਠੀਕ ਹੈ ਔਰ ਉਹਨਾਂ ਏਰੀਆ 'ਚ ਜਿਤਨੇ ਡੈਬਰੀਜ਼ ਹਨ ਨਾ ਉਹ ਮੋਬਾਈਲ ਹੋ ਜਾਣਗੀਆਂ ਰੁੜਨਗੀਆਂ ਬਿਲਕੁਲ ਠੀਕ ਹੈ ਹੁਣ ਤੁਸੀਂ ਤੱਕਿਆ ਹੋਣਾ ਜਿਹੜਾ ਵੀ ਨੁਕਸਾਨ ਹੋਇਆ ਡੈਬਰੀਜ਼ ਫਲੋ ਕਰਕੇ ਹੋਇਆ ਲੇਕਿਨ ਕਿਸੇ ਨੇ ਹਾਲੀ ਤੋੜੀ ਸਟੇਟ ਲੈਵਲ 'ਤੇ ਡਿਸਟ੍ਰਿਕਟ ਲੈਵਲ 'ਤੇ ਇਸ ਚੀਜ਼ ਨੂੰ ਧਿਆਨ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਇਹ ਪ੍ਰਿਡਿਕਟੇਬਲ ਚੀਜ਼ ਸੀ 25 ਸਾਲ 30 ਸਾਲ ਪਹਿਲਾਂ ਜ਼ਿਆਦਾ ਹੋ ਗਿਆ 40 ਸਾਲ ਪਹਿਲਾਂ ਇਸ ਚੀਜ਼ ਨੂੰ ਪ੍ਰਿਡਿਕਟ ਕੀਤਾ ਗਿਆ ਇਹ ਹੋਏਗਾ ਲੇਕਿਨ ਉਸ ਨੂੰ ਫਿਰ ਵੀ ਨਾ ਕਰਨ ਤੇ ਇਹ ਸਾਡੀ ਕਮੀ ਹੈ ਜਿਹੜੀ ਅਸਾਂ ਦੂਰ ਕਰਨੀ ਕਰਨੀ ਹਾਲੀ ਵੀ ਅੱਜ ਤੱਕ ਜਿਹੜੀਆਂ ਬੇਮੌਸਮੀ ਬਾਰਿਸ਼ਾਂ ਹੋ ਰਹੀਆਂ ਇਹ ਸਭ ਕੁਝ ਇਸ ਦੇ ਨਾਲ ਰਿਲੇਟਡ ਹੈ ਜੋ ਜਿਵੇਂ ਪਿਛਲੇ ਦਿਨਾਂ 'ਚ ਹੋਇਆ ਦੇਖੋ ਜੀ ਬੇਮੌਸਮੀ ਬਾਰਿਸ਼ਾਂ ਸੁੱਕਾ ਪਹਿਲੇ ਵੀ ਹੁੰਦਾ ਰਿਹਾ ਤੇ ਅੱਜ ਵੀ ਹੋ ਰਿਹਾ ਗੱਲ ਉਹ ਨਹੀਂ ਹੈ ਗੱਲ ਇਹ ਹੈ ਕਿ ਸਾਨੂੰ ਪਤਾ ਜਿੰਨਾ ਹੈ ਉਹਦੀ ਵਾਰਨਿੰਗ ਅਸੀਂ ਪ੍ਰੋਪਰਲੀ ਨਹੀਂ ਦਿੱਤੀ ਇਫੈਕਟਿਵਲੀ ਨਹੀਂ ਦਿੱਤੀ ਮੈਂ ਅਮਰੀਕਾ 'ਚ ਵੇਖਿਆ ਫਲੈਸ਼ ਫਲੱਡ ਆਉਣਾ ਹੈ ਮੇਰੀ ਬੇਟੀ ਦੇ ਫੋਨ 'ਤੇ ਆ ਗਿਆ ਅਸੀਂ ਸੜਕ 'ਤੇ ਰੁਕ ਗਏ ਕਿਉਂ ਫਲੈਸ਼ ਫਲੱਡ ਨਹੀਂ ਤਾਂ ਗੱਡੀ ਚਲੀ ਜਾਏਗੀ ਫਲਾਈਟ ਕਹਿੰਦੀ ਚਲੀ ਜਾਏ ਜੇ ਗੱਡੀ ਚਲੀ ਗਈ ਤਾਂ ਫਿਰ ਜ਼ਿੰਦਗੀ ਨਾ ਰਹੀ ਤਾਂ ਫਿਰ ਕੀ ਕਰਾਂਗੇ ਇੱਥੇ ਫਲੈਸ਼ ਫਲੱਡ ਦੀ ਵਾਰਨਿੰਗ ਹਲਕੀ ਜਿਹੀ ਦੇ ਤੀ ਕਿਉਂਕਿ ਸਾਨੂੰ ਪਤਾ ਨਹੀਂ ਹੈ ਸਾਡੀ ਗਲਤ ਹੈ ਕਿ ਠੀਕ ਹੈ ਸਾਡਾ ਆਪਣਾ ਕੰਫੀਡੈਂਸ ਲੈਵਲ ਲੋ ਹੈ ਕੰਫੀਡੈਂਸ ਲੈਵਲ ਲੋ ਸਾਡਾ ਕਨਫਰਮ ਦੱਸਦੇ ਨਹੀਂ ਜੇ ਸਵੇਰ ਦਾ ਵੀ ਪਤਾ ਹੋਵੇ ਬਾਰਿਸ਼ ਹੋਈ ਹੈ ਤਾਂ ਵੀ ਪੱਕਾ ਨਹੀਂ ਦੱਸਦੇ ਵੀ ਇੰਨੇ ਵਜੇ ਆ ਸਕਦੀ ਹੈ ਜੇ ਹਿੰਦੁਸਤਾਨ ਚੰਦਰਯਾਨ ਭੇਜ ਸਕਦਾ ਹੈ ਤੇ ਮੰਗਲਯਾਨ ਭੇਜ ਸਕਦਾ ਹੈ ਸਾਡੇ 'ਚ ਕੈਪੇਬਿਲਿਟੀ ਹੈ ਕਿ ਅਸੀਂ ਪ੍ਰੈਡਿਕਸ਼ਨ ਕਰਾਂਗੇ ਸਾਡੇ 'ਚ ਇੱਕ ਐਡਮਿਨਿਸਟ੍ਰੇਟਿਵ ਵਿਲ ਹੋਣੀ ਚਾਹੀਦੀ ਹੈ ਕਿ ਪ੍ਰੈਡਿਕਸ਼ਨ ਬਹੁਤ ਚੰਗੀ ਤਰ੍ਹਾਂ ਕਰਨ ਤੋਂ ਬਾਅਦ ਜਨ ਚੇਤਨਾ ਜਗਾਉਣਾ ਸਾਡਾ ਫਰਜ਼ ਹੈ ਜੀਵਨ ਬਚਾਉਣ ਦੀ ਜਾਣਕਾਰੀ ਨਾ ਦੇਣਾ ਹੱਤਿਆ ਕਰਨ ਦੇ ਬਰਾਬਰ ਹੈ ਬਿਲਕੁਲ ਤੇ ਭੁਚਾਲ ਦੀ ਅਫਵਾਹਾਂ ਫੈਲਾਉਣਾ ਤੇ ਗੁਨਾਹ ਹੈ ਪਰ ਫਲੈਸ਼ ਫਲੱਡ ਦੀ ਖਬਰ ਨਾ ਦੇਣਾ ਵੀ ਬਹੁਤ ਵੱਡਾ ਗੁਨਾਹ ਹੈ ਭਾਟੀਆ ਸਾਹਿਬ ਜਿਵੇਂ ਹੁਣ ਆਪਣੇ ਕੋਲ ਟ੍ਰੇਨਡ ਜਿਹੜੀਆਂ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਰੈਸਕਿਊ ਟੀਮਾਂ ਟ੍ਰੇਨਡ ਹੈਗੀਆਂ ਕਿ ਆਪਾਂ ਪਬਲਿਕ ਨੂੰ ਵੀ ਕੋਈ ਟ੍ਰੇਨਿੰਗ ਨਹੀਂ ਦੇ ਸਕਦੇ ਇਸ ਸੱਚ ਦੇ ਰਹੇ ਹਾਂ ਅਸੀਂ ਕਿਉਂਕਿ ਜਦੋਂ ਕੋਈ ਐਸੀ ਟ੍ਰੈਜਡੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਆਪਣੇ ਹੱਥ 'ਚ ਹੁੰਦਾ ਬਚਣਾ ਰੈਸਕਿਊ ਟੀਮਾਂ ਤਾਂ ਸ਼ਾਇਦ ਕੁਝ ਘੰਟੇ ਬਾਅਦ 'ਚ ਤੁਹਾਡੇ ਤੱਕ ਪਹੁੰਚਣਗੀਆਂ ਸੋ ਇਸ ਲਈ ਜਿਹੜੇ ਖੁਦ ਬਚਾਵ ਕਰਨੇ ਹੁੰਦੇ ਆ ਸਿਵਲ ਡਿਫੈਂਸ ਦੀ ਟੀਮਾਂ ਹੈਗੀਆਂ ਸਾਡੇ ਕੋਲ ਇਸ ਵੇਲੇ ਦੇ ਆਰ ਡੂਇੰਗ ਅ ਗੁੱਡ ਜੌਬ ਨਹੀਂ ਮਤਲਬ ਸਫੀਸ਼ੀਐਂਟ ਟ੍ਰੇਨਡ ਪਰਸਨਸ ਹੈ ਟ੍ਰੇਨਿੰਗ ਤਾਂ ਆਈ ਨਾਟ ਕਮੈਂਟ ਮਾਈ ਪੁਆਇੰਟ ਇਜ਼ ਕਿ ਦੇ ਸਫੀਸ਼ੀਐਂਟ ਟ੍ਰੇਨਿੰਗ ਦੇ ਨਹੀਂ ਦੇ ਰਹੇ ਤਦ ਤੇ ਨੋ ਟ੍ਰੇਨਿੰਗ ਇਜ਼ ਐਵਰ ਸਫੀਸ਼ੀਐਂਟ ਮਾਈ ਪੁਆਇੰਟ ਇਜ਼ ਸਿਵਲ ਡਿਫੈਂਸ ਕਾ ਹਮਾਰਾ ਕਲਚਰ ਹੈਜ਼ਰਡ ਮੈਨੇਜਮੈਂਟ ਕੇ ਸਾਥ ਇੰਟੀਗ੍ਰੇਟ ਹੋਣਾ ਜ਼ਰੂਰੀ ਹੈ ਬਿਕੋਜ਼ ਸਿਵਲ ਡਿਫੈਂਸ ਇਜ਼ ਰਿਕੁਆਇਰਡ ਇਨ ਅ ਵਾਰ ਬਟ ਹੈਜ਼ਰਡ ਕੈਨ ਕਮ ਐਨੀ ਟਾਈਮ ਸੋ ਵੀ ਐਂਡ ਹੈਜ਼ਰਡ ਹੈਜ਼ ਟੂ ਬੀ ਫੋਟ ਬਾਏ ਦੀ ਮੈਨ ਔਨ ਦੀ ਸਟਰੀਟ ਥਰੂ ਅਵੇਅਰਨੈਸ ਥਰੂ ਸਮ ਆਰਟ ਥਰੂ ਸਮ ਸਕਿੱਲ ਡਿਵੈਲਪਮੈਂਟ ਐਂਡ ਥਰੂ ਸਮ ਯੂਨੀਅਨ ਐਂਡ that system has to work and get a proper knowledge on no, that we have to create that system that system will come only when we teach in the schools a practical all practical aspects of earth sciences if we don't do that
ਤਾਂ ਉਹ ਇਹ ਬੜੇ ਵਾਜਬ ਪੁਆਇੰਟ ਤੁਸੀਂ ਉਠਾਏ ਹੈ ਕਿ ਵੀ ਸ਼ੁਡ ਇਨਵੋਲਵ ਇਹ ਚੀਜ਼ ਨੈਗਲੈਕਟਡ ਹੈ ਬਿਲਕੁਲ ਇਵਨ ਸਟੱਡੀ ਦੇ ਵਿੱਚ ਵੀ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਵੀ ਆਪਾਂ ਕੋਈ ਆਈਡੀਆ ਨਹੀਂ ਦਿੰਦੇ ਆਈ ਵਿਲ ਟੈਲ ਯੂ ਵੈਨ ਆਮ ਵੈਨ ਆਈ ਟਾਕ ਟੂ ਅ ਟੈਕਨੀਕਲ ਯੂਨੀਵਰਸਿਟੀ ਪਰਸਨ ਹੀ ਥਿੰਕਸ ਜੀਓਲੋਜੀ ਇਜ਼ ਨਾਟ ਅ ਟੈਕਨੀਕਲ ਥਿੰਗ ਆਈ ਸੈਡ It's only in India you can say such a thing and get away with it. Hmm. That geology is not technical. Hmm. It's highly China de vich 96% hai te aapa kithe khade It's a highly applied science. See, dekho, koi project nahi hai jo bina iske chalta ho. Hmm. If you teach it, hmm. you have to involve every school. Hmm. Har gaon ka school, shahar ka school, hmm. isme involved hoga, har bachcha involved hoga. अगर बच्चे को सिखा दिया वो अपने माँ बाप को दादा दादी को सिखा देगा जैसे तो, उत्तराखंड है और कल जो किसी ने भी अपना घर बनाना है बिल्डिंग बनानी है तो उस दे विच वो अप्लाई करेंगे वो गलत घर नहीं बनने देगा और एक कोटेशन है बिल्डिंग्स क्विक डजंट किल ਬਿਲਡਿੰਗਸ ਕਿਲ ਐਂਡ ਬਿਲਡਿੰਗਸ ਮੇਡ ਬਾਈ ਡਿਸਹੋਨੈਸਟ ਇੰਜੀਨੀਅਰਸ ਕਿਲ ਇਸ ਵੇਲੇ ਤੁਹਾਡੇ ਹਿਸਾਬ ਨਾਲ ਕਿੰਨੇ ਪਰਸੈਂਟ ਫੋਲੋ ਕਰਦੇ ਆ ਜਿਹੜੀਆਂ ਬਿਲਡਿੰਗਸ ਬਣਦੀਆਂ ਮੈਂ ਤਾਂ ਦੱਸਦਾ ਜੀ ਹੁਣ ਜਿਤਨੇ ਤੁਹਾਡੀਆਂ ਬਿਲਡਿੰਗਸ ਬਣਦੀਆਂ ਤੁਸੀਂ ਆਰਕੀਟੈਕਟ ਨੂੰ ਇਨਵੋਲਵ ਕਰਦੇ ਹੋ ਜੀ ਆਰਕੀਟੈਕਟ ਨੂੰ ਥੋੜ੍ਹੀ ਜਿਹੀ ਜੀਓਲੋਜੀ ਪੜ੍ਹਾਉਂਦੇ ਉਹ ਇਮਤਿਹਾਨ ਪਾਸ ਕਰ ਲੈਂਦੇ ਕਦੀ ਕਿਸੇ ਨੇ ਮੁੜ ਕੇ ਕੋਰਸ ਨਹੀਂ ਲਿਆ ਕਦੀ ਕਿਸੇ ਨੇ ਜੀਓਲੋਜਿਸਟ ਨੂੰ ਕੰਸਲਟ ਨਹੀਂ ਕੀਤਾ ਬਿਲਡਿੰਗਾਂ ਬਣਾਈ ਜਾਂਦੇ ਨੇ ਕਿ ਉਹ ਪਾਸ ਹੋ ਗਿਆ ਲੇਕਿਨ ਇਹ ਬੜਾ ਜ਼ਰੂਰੀ ਇਨਪੁਟ ਹੈ ਜੀਓਲੋਜੀਕਲ ਸੇਫਟੀ ਕਿਸ ਤਰ੍ਹਾਂ ਦੀ ਫਾਊਂਡੇਸ਼ਨ ਬਣਨੀ ਹੈ ਜੀਓਲੋਜੀਕਲ ਸੇਫਟੀ ਕਰਦਾ ਹੈ ਜੀਓਲੋਜੀਕਲ ਸੇਫਟੀ ਸਰਟੀਫਿਕੇਟ ਇਜ਼ ਅ ਮਸਟ ਐਂਡ ਦੈਟ at every district level there should be geologists involved ye nahi ki architect ne kabhi ek do char class padhi thi wo kehnda main geology jaan de mainu pata hai same engineer oh mainu aandi hai if that were so us geological survey would not be doing a nationwide survey british geological survey wouldn't be doing chinese won't be having geologists in every nook and corner exactly so from village level to delhi we should be having geologists and if we can't create it suddenly सिटीजन जियोलॉजिस्ट बनाने के लिए एक यूएनओ का एक प्रोग्राम चला था इंटरनेशनल ईयर ऑफ प्लैनेट अर्थ मैं अमेरिका में था उस वक्त मुझे अमेरिका की कमेटी का मेंबर बना दिया गया यहाँ लौट के आया तो बड़े बड़े चौधरी जैसे अपने हिंदुस्तान में होता है वो उनके पास उसका है $40 million भी आए हुए हैं सब कुछ है घूमने फिरने का लगा हुआ है बट पूरे देश में 3 साल बीत गए किसी के दुखे को पता था कि इंटरनेशनल ईयर ऑफ प्लैनेट अर्थ आपने सुना नहीं सुना इमेजिन यूएनओ का प्रोग्राम है और हम भारतवर्ष हैं इतनी बड़ी शक्ति है पता नहीं चलो ये जो पॉइंट है तुसी बड़ा वाजिब उठाया टैक्निकल एजुकेशन दे विच आखिरी कमेंट पाटिया साहब तुहाडे तो हुण जिहड़े रेस्क्यू ऑपरेशन चल रहे हैं हुण उस दे विच तुसी की उस नूं सफिशिएंट मान रहे हो या कुछ बिल्कुल सफिशिएंट इंडिया जिस तरीके नाल हेल्प इंडिया बिल्कुल पूरी कोशिश कर रहा है कि जिन्ने असीं बंदे बचा सकते हैं जिन्नी असीं मेडिकल हेल्प दे सकते हैं असीं दे रहे हैगे हैं ਔਰ ਆਈ ਥਿੰਕ ਸਾਰੀ ਏਅਰਫੋਰਸ ਫਲੀਟ ਐਟ ਪ੍ਰੈਜੈਂਟ ਇਸ ਕੰਮ ਪਿੱਛੇ ਲੱਗੀ ਹੈਗੀ ਹੈ ਕਿ ਜਿੰਨਾ ਜਲਦੀ ਉੱਥੇ ਮਾਲ ਪਹੁੰਚਾਇਆ ਜਾਏ ਖਾਣ ਪੀਣ ਦਾ ਰਹਿਣ ਦਾ ਦਵਾਈਆਂ ਡਾਕਟਰਸ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਹੈ ਹਾਊ ਟੂ ਬਿਲਡ ਅਪ ਅਗੇਨ ਦ ਕਾਠਮਾਂਡੂ ਔਰ ਅਦਰ ਪਲੇਸਿਸ ਇਹ ਵੀ ਬੜੀ ਵੱਡੀ ਸਮੱਸਿਆ ਹੈ ਡਿਬਰੀਜ਼ ਨਾ ਹੋ ਯੂ ਨੋ ਇਹ ਵੀ ਬੜੀ ਵੱਡੀ ਸਮੱਸਿਆ ਮਲਬਾ ਇਕੱਠੋ ਚੱਕਣਾ ਉੱਥੋਂ ਕਿੱਥੇ ਸੁੱਟਣਾ ਉਹਨੂੰ ਸੜਕਾਂ ਟੁੱਟ ਗਈਆਂ ਸਕੂਲ ਹਸਪੀਟਲ ਸਭ ਕੁਝ ਤਹਿਸ ਨਹਿਸ ਹੋ ਗਈ ਰੀਅਲ ਟਾਈਮ ਕਮਿਊਨੀਕੇਸ਼ਨ ਅਬਾਊਟ ਡਿਜ਼ਾਸਟਰ ਵਹਾਂ ਪੇ ਹਮ ਸੁਨਾਮੀ ਕੇ ਟਾਈਮ ਐਸੇ ਫੇਲ ਹੋਏ ਥੇ ਕਿ ਕਹੀਂ ਫੇਲ ਨਹੀਂ ਹੋ ਸਕਤੇ ਉਲਟੇ ਸਿੱਧੇ ਮੈਸੇਜਸ ਹਮਾਰੇ ਫੋਨ ਪੇ ਐਸੇ ਹੀ ਟਪਕਤੇ ਰਹਤੇ ਹੈ ਬਟ ਸੁਨਾਮੀ ਡਜ਼ਨਟ ਕਮ ਲਾਈਕ ਅ ਕੁਇਕ ਇਟ ਕਮਸ ਵਿਦ ਦ ਸਪੀਡ ਆਫ ਅ ਪਲੇਨ 2.5 ਘੰਟੇ ਕਾ ਵਾਰਨਿੰਗ ਟਾਈਮ ਵੇਸਟ ਹੋ ਗਿਆ ਅੰਡਮਾਨ ਮੇ ਹਮਾਰੀ ਫੌਜ ਔਰ ਏਅਰਫੋਰਸ ਡੁੱਬ ਗਈ ਦੁਨੀਆ ਮੇ ਇੱਕ ਸਬਜੈਕਟ ਹੈ ਕਾਲਡ ਮਿਲਟਰੀ ਜੀਓਲੋਜੀ ਜਿਨਕਾ ਇੱਕ ਫਰਜ਼ ਬਣਤਾ ਥਾ ਔਰ ਜਿਨਕੋ ਇੱਕ ਕੰਪੀਟੈਂਸ ਚਾਹੀਏ ਥੀ ਬਚਾਨੇ ਕੀ ਵੋ ਮਰ ਜਾਏ ਚਲੋ ਅੱਜ ਦੀ ਕਾਫੀ ਇਨਫੋਰਮੇਟਿਵ ਰਹੀ ਹੈ ਡਿਸਕਸ਼ਨ ਹੁਣ ਮੇਰੇ ਕੋਲ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਇਸ ਨੂੰ ਵਾਈਂਡ ਅਪ ਕਰਨਾ ਪਊਗਾ ਅਗਲੇ ਦਿਨਾਂ ਦੇ ਵਿੱਚ ਆਪਾਂ ਫਿਰ ਇਸ 'ਤੇ ਗੱਲਬਾਤ ਕਰਾਂਗੇ ਬਹੁਤ ਬਹੁਤ ਧੰਨਵਾਦ ਵੋਹਰਾ ਸਾਹਿਬ ਤੁਹਾਡਾ ਆਹਲੂਵਾਲੀਆ ਸਾਹਿਬ ਐਂਡ ਭਾਟੀਆ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਚਰਚਾ ਦੇ ਵਿੱਚ ਸਾਡੇ ਨਾਲ ਹਿੱਸਾ ਲਿਆ ਇੱਕ ਦੋ ਪੁਆਇੰਟ ਬੜੇ ਇੰਪੋਰਟੈਂਟ ਨਿਕਲ ਕੇ ਆਏ ਹੈ ਕਿ ਟੈਕਨੀਕਲ ਐਜੂਕੇਸ਼ਨ ਦੇ ਵਿੱਚ ਜਿਹੜੀ ਸਟੱਡੀ ਹੈ ਉਸ ਨੂੰ ਕਿਵੇਂ ਟ੍ਰੇਨ ਕਰਨਾ ਤਾਂ ਕਿ ਜੇ ਛੋਟੇ ਲੈਵਲ 'ਤੇ ਹੀ ਸਟੂਡੈਂਟਸ ਨੂੰ ਟ੍ਰੇਨ ਕੀਤਾ ਜਾਵੇ ਫਿਰ ਹੀ ਅੱਗੇ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਵਰਨਾ ਜਦੋਂ ਤ੍ਰਾਸਦੀ ਹੋਏਗੀ ਕੁਛ ਦਿਨ ਡਿਸਕਸ਼ਨ ਹੋਏਗੀ ਉਸ ਤੋਂ ਬਾਅਦ ਖਤਮ ਹੋਏਗੀ ਔਰ ਅਫਵਾਹਾਂ ਜਿਹੜੀਆਂ ਉਹ ਇਸੇ ਤਰੀਕੇ ਨਾਲ ਚੱਲਦੀਆਂ ਰਹਿਣਗੀਆਂ ਔਰ ਇਹਨਾਂ ਅਫਵਾਹਾਂ ਦੇ ਲਈ ਜੋ ਇਸ ਵੇਲੇ ਸੋਸ਼ਲ ਮੀਡੀਆ 'ਤੇ ਚੱਲ ਰਹੀਆਂ ਨੇ
ਉਹਨਾਂ ਦੇ ਲਈ ਜੋ ਮੈਸੇਜ ਅਗਰ ਕਿਸੇ ਨੂੰ ਆਪਣੇ ਮੋਬਾਈਲ 'ਤੇ ਮਿਲਦਾ ਤਾਂ ਉਸਨੂੰ ਫੋਰਵਰਡ ਕਰਨ ਵਾਲਾ ਵੀ ਉਨਾ ਹੀ ਜ਼ਿੰਮੇਦਾਰ ਹੈ। ਇਸ ਲਈ ਸਭ ਤੋਂ ਜ਼ਿਆਦਾ ਵੱਡੀ ਜ਼ਿੰਮੇਵਾਰੀ ਇਸ ਵੇਲੇ ਇਹ ਹੈ ਕਿ ਜਦੋਂ ਕੋਈ ਐਸਾ ਅਫਵਾਹ ਭਰਿਆ ਮੈਸੇਜ ਪਹੁੰਚਦਾ ਤਾਂ ਉਸਨੂੰ ਤੁਰੰਤ ਇਗਨੋਰ ਕੀਤਾ ਜਾਵੇ ਜਾਂ ਡਿਲੀਟ ਕੀਤਾ ਜਾਵੇ। ਔਰ ਐਸੀ ਤ੍ਰਾਸਦੀ ਦੀ ਮੁਸ਼ਕਲ ਦੀ ਘੜੀ ਦੇ ਵਿੱਚ ਜਿੱਥੇ ਸਾਰਾ ਦੇਸ਼ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰ ਰਿਹਾ ਹੈ, ਨੇਪਾਲ ਦੇ ਜੋ ਪੀੜਿਤ ਨੇ ਸਾਰਿਆਂ ਨੂੰ ਉਸ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ, ਨਾ ਕਿ ਕਿਸੇ ਤਰੀਕੇ ਦੀਆਂ ਅਫਵਾਹਾਂ ਫੈਲਾਉਣੀਆਂ ਚਾਹੀਦੀਆਂ। ਅੱਜ ਦੀ ਇਸ ਵਿਚਾਰ ਚਰਚਾ ਨੂੰ ਸਾਨੂੰ ਇੱਥੇ ਹੀ ਖਤਮ ਕਰਨਾ ਪਏਗਾ। ਇੱਕ ਵਾਰੀ ਫਿਰ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਪੀ ਟੀ ਸੀ ਨਿਊਜ਼ 'ਤੇ ਖਬਰਾਂ ਦਾ ਸਿਲਸਿਲਾ ਲਗਾਤਾਰ ਜਾਰੀ ਰਹੇਗਾ।